चिमारू के नए वीडियोस के लिए सब्सक्राइब कीजिए और बेल आइकन को दबाना न भूलें। देख लो कन्या चढ़ा तो टिब्बिया पानी तेरे ते मुंडे ने रिश्ता नहीं हुंदा करवाता रिश्ता ले पूरी जग करगी बहू लिया खरीद के जग करगी ओनू किवें रिश्ता हो गया चार खंड ता जमीन देने ओदे कोले रिश्ता ता साला मेरे वर्गे ने नहीं हुंदा जिहदे कोले 40 किले पैली है ले मुंडे मत बचालण की ने कहना है मां ता चढ़ाता टिब्बिया ते पानी बे लोकी कहंदे ने बे जोड़ियां उत्तों बन के आउंदियां ना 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 जोड़ियां ते बंत बनाउंदियां बंत जे कहे तैनू करादा रिश्ता ना ना ऐस उम्रे किथे होना हुण ता बुढ़े हो गए पर मर्द ते कोड़ा कद बुढ़े होए सुखना चंगी खुराक खाना चंगा पैहा ना ना ऐस उम्रे नहीं ला बे तू हुकम ता कर 2.5 लाख रुपया लगना 50,000 मेरा कमीशन डोलन अगलिया ने वंता तला दे समानी टाकिया काजू वर्गी रन ले कर काजू वर्गी चीन तो बे आहो हुन ता इथे रहंदे ते सुखना काफी टाइम हो गया चीनी च पंजाबी बोल दिया अच्छा लेड़ा गोगड़ी नी हां ओदा मुंडा हैप्पी हां बे ओदे नाल काम करदी थी ओदे नाल प्यार प्यूर दा चक्कर थी ओदा ते चक सर रही ओदे नाल फिर तलाक हो गया अ 30 साल उम्रा बेचारी दी है सारा पाल दिया नाल सुख नाल तेरे तो वड्डा सारा कौन इथे देख ला फिर हुन लोग की कहणगे ਲੋਕਾਂ ਨੇ ਕੀ ਆ ਲੋਕ ਤਾਂ ਭੁਖਾਈ ਮਾਰਦੇ ਆ ਨਾ ਜਦੋਂ ਬਿਹਾਰ ਤੋਂ ਲਿਆਇਆ ਸੀ ਨਾ ਉਦੋਂ ਨਹੀਂ ਰੱਖ ਬੋਲੇ ਨਾ ਉਦੋਂ ਕੀ ਫਿਰ ਲੋਕਾਂ ਨੇ ਪ੍ਰਭਾਵ ਪੱਟ ਲਿਆ ਉਹ ਤਾਂ ਗੱਲ ਤੇਰੀ ਠੀਕ ਹੈ ਬੰਦ ਕਰੇ ਪਰ ਸਾਲਾ ਮਨ ਜਾ ਨਹੀਂ ਮੰਨਦਾ ਵਾ ਦੇਖ ਇਸ ਉਮਰ ਜੀਵਨ ਸਾਥੀ ਦੀ ਲੋੜ ਹੁੰਦੀ ਆ ਹੈ ਨਰਮ ਹੱਥਾਂ ਦੀ ਨਰਮ ਨਰਮ ਪੱਕੀਆਂ ਖਾਏਗਾ ਕੱਟਾ ਬਗਾਨਿਆਂ ਦੇ ਹੱਥਾਂ ਵੱਲ ਝਾਕੇਗਾ ਨਾ ਜਦੋਂ ਕੰਨਾਂ 'ਚ ਪੈਣਗੀਆਂ ਨਾ ਝਾਂਜਾਂ ਦੀਆਂ ਵਾਜਾਂ ਬਸ ਤੇਰੀ ਉਮਰ ਤਾਂ ਹੋਰ ਘੱਟ ਜੂ ਹੋਰ ਜਮਾ ਜਵਾ ਜਵਾ ਲੱਗੇਗਾ ਠੀਕ ਹੈ ਬੰਦ ਕਰੇ ਚੱਕ ਦੇ ਫਿਰ ਬਾਹਰ ਚ ਰੂੜੀ ਦੇਖ ਲਾ ਫਿਰ ਕਿਤੇ ਮੁੱਕਰ ਨਾ ਜਾਈ ਮੈਂ ਕਿਹਾ ਜਮਾ ਨਹੀਂ ਮੈਂ ਇੱਕ ਤੋਲੀ ਦੀ ਸ਼ਾਮ ਪਾਉ ਲੈ ਫਿਰ ਦੇਖੀ ਤਾਂ ਸਹੀ ਹੁਣ ਦੇਖੀ ਕਿਵੇਂ ਆਉਂਦਾ ਨਜ਼ਾਰਾ ਵੋ ਦੇਖ ਮੈਂ ਤਾਂ ਆਪ ਜੋਰ ਸਤੇ ਕਰਾਤੇ ਤੇ ਕੁੰਜਵਾ ਤੇਰਾ ਮੈਨੂੰ ਬੰਦ ਤਾਂ ਬਚਾਲਣ ਕੀ ਨੇ ਕਰ ਹਾਂ ਫੈਮਿਲੀ 433 ਸਿੰਦਰੇ ਨੀ ਮੈਂ ਸਦਕੇ ਜਾਵਾਂ ਮੇਰਾ ਟੀਚਕ ਮਾਮਾ ਹੈ ਮੇਰੀ ਨਾਨੀ ਦੀ ਆਖਰੀ ਨਿਸ਼ਾਨੀ ਇਹ ਮੇਰੇ ਨਾਨਕਿਆਂ ਦਾ ਟਿਮਟਮਾਉਂਦਾ ਚਿਰਾਗ ਆ ਜਾ ਮਾਮਾ ਉਹ ਕਾਹਦਾ ਆ ਜਾ ਤੂੰ ਤਾਂ ਪੱਟੀ ਗਈ ਲੁੱਟੀ ਗਈ ਤੂੰ ਹਾਏ ਮੈਂ ਪੱਟੀ ਗਈ ਵੇ ਲੋਕੋ ਮੈਂ ਲੁੱਟੀ ਗਈ ਹੋਰ ਹਾਏ ਇਹਨਾਂ ਦੇ ਜੈਲਦਾਰਾਂ ਨੂੰ ਹਾਏ ਮੇਰਾ ਜੈਲਦਾਰਾਂ ਦਾ ਖਾਨਦਾਨ ਮੰਮੀ ਤੂੰ ਹੀ ਫ੍ਰੀ ਦੇ ਬੈਂਡ ਪਾਉਣ ਲੱਗ ਜਾਨੀ ਆ ਕੋਈ ਨਾ ਰੋ ਲੈਣ ਦੇ ਜੇ ਨਹੀਂ ਮਰਿਆ ਤਾਂ ਮਰਜੂ ਮੰਮੀ ਕਿਉਂ ਫਿਰ ਫ੍ਰੀ ਦੇ ਬੈਂਡ ਪਾਈ ਜਾਨੀ ਆ ਪਰ ਹੋਇਆ ਕੀ ਆ ਮਾਮਾ ਓਏ ਹੋਣਾ ਕੀ ਸੀ ਓਏ ਆਪਣੇ ਲਾਡੀ ਦੇ ਉਹਦੇ ਸਹੁਰੇ ਨੇ ਰਿਸ਼ਤਾ ਤੋੜਤਾ ਹਾਏ ਹਾਏ ਕੀਦਾ ਬੇੜਾ ਬਹਿ ਗਿਆ ਉਹ ਤੇਰੇ ਸਹੁਰੇ ਦਾ ਬੈਠਾ ਬੇੜਾ ਹੈ ਉਹ ਤੁਹਾਨੂੰ ਪਤਾ ਨਹੀਂ ਕਰਦਿਆ ਨੂੰ ਓਏ ਇੱਕ ਹੋਰ ਵਿਆਹ ਕਰਾਉਣ ਲੱਗਿਆ ਹੋ ਹੈ ਓਏ ਲੈਟੀ ਚ ਕਮਾਮਾ ਉਹਨੂੰ ਕਿਨੇ ਦੇਣੀਆਂ ਕੁੜੀ ਚੱਲ ਕਰਾ ਲੈਣ ਦੇ 4-5 ਸਾਲਾਂ ਤੱਕ ਤਾਂ ਮਰ ਜੂਗਾ ਵਿਧਵਾ ਹੋ ਜੂਗੀ ਉਹ ਪਰ ਹਿੱਸਾ ਤਾਂ ਬਣਾਉਗੀ ਹੈ ਇਹ ਤਾਂ ਮੈਂ ਸੋਚੀ ਨਹੀਂ ਪਰ ਐਂ ਦੱਸ ਤੈਨੂੰ ਕਿਵੇਂ ਪਤਾ ਲੱਗ ਗਿਆ ਓਏ ਹੋਏ ਉਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੁਹਾਨੂੰ ਸਾਰੇ ਟੱਬਰ ਨੂੰ ਹਾਈ ਤੱਕ ਨਹੀਂ ਪਤਾ ਲੱਗਿਆ ਉਹ ਤੁਹਾਡੇ ਪਿੰਡ ਦੇ ਨਹੀਂ ਥਾਂ ਥਾਂ ਤੇ ਧੱਕੇ ਖਾਂਦੀ ਫਿਰਦੀ ਕਦੇ ਉਹਦਾ ਰਿਸ਼ਤਾ ਕਰਾ ਦੇ ਕਦੇ ਉਹਦਾ ਰਿਸ਼ਤਾ ਕਰਾ ਦੇ ਅੱਛਾ ਅੱਛਾ ਉਹ ਬੰਦ ਤੋਂ ਵਿਚੋਲਣ ਲੈ ਫੇਰ ਤਾਂ ਗੱਲ ਪੱਕੀ ਹੈ ਇਹਨੂੰ ਵੀ ਕਰਾਉਂਦੀ ਸੀ ਰਿਸ਼ਤਾ ਤੇਰਾ ਬੇੜਾ ਬਹਿ ਗਿਆ ਹਾਂ ਆ ਦੇਖ ਲਓ ਇਹ ਲੱਤ ਭਾਵਾਂ ਮੇਰੀ ਵਿੰਗੀ ਆ ਪਰ ਗੱਲ ਮੈਂ ਜਮਾ ਸਿੱਧੀ ਕਰਦਾ ਸਲੇਪੀ ਵਾਂਗੂ ਨੀਮਾ ਆ ਕੰਜਰਾ ਕਰਕੇ ਸਾਡਾ ਵਿਆਹ ਨਹੀਂ ਹੋਣਾ ਕਿਤੇ ਮੇਰੀ ਕਿਰਪਾਨ ਲਿਆ ਹੈ ਅੱਜ ਜਾ ਮੈਂ ਨਹੀਂ ਜਾ ਬੁੜੇ ਦੀ ਗੰਦੀ ਲਾਦਨੀ ਹਾਂ ਬੁੜਿਆ
हाँ वे की चलूने लड़ते थोड़े कह लिया मेरा मतलब बापू तेरी वजह करके अपने लाडी का रिश्ता टूट गया कल मेरा भी टूट सकता है डैडी मेरा हाँ एदा पासे करो रब दे रंग किन्ने न्यारे ने किसी दे संजोग टूट रहे ने ते किसी दे संजोग जुड़ रहे ने बापू मैं तेरे संजोगा नू अग ला दू नाले बापू पहला छोटे होते सी हुण तेरी पत्री बना दांगे ओए कुड़मा ओए शर्म कर ला शर्मा ओ पोते तेरे जवान होए फिरते आ ओ तेनू गर्म खून आ टकरे कर देनगे टकरे ओए ने आई नहीं टलना ए तां इक अद्दे नू मरवा के साह लऊंगा तुसी फिकर ना करो इत्थे निक्के निक्के कूर पैदा होणगे निक्के निक्के चाचे ओए होए मैनू लगदा प्यार मेरा आऊगा थोनू सारे टब्बर नू आके खाऊगा मैं मारूं मैं हाय मेरा खून खोल उठ्या ओए सिंदरे पानी पुल दे उत्तों दी लंघ गया हुण मैनू कुछ करना पौगा लत्त भावे प्राउणे मेरी विंगी आ पर गल मैं जमा सिद्धी करदा तेरे पियंगू उरे कन्न कर मैं तुहानू दर्द दसां आपां हैं उरे आओ पता की करना मैनू ना ऐ करके ऐ करके बत्ती फुड़े सारे जाओ मेरे बेलड़ो अज मैनू थोड़े बापू दा बढ़िया होया सिर चाहिदा ओए जरूर मिलूगा जाओ चलो आई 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 हां इत्थे फिरदा होना देख के डांग मारी डांग सिर च दे मैं टूना करदा इधर दे हो जाओ तुसी आजो मेरे पीछे आजो जाऊं दानू छड़ना बुरा आज नहीं ठहरो सायो प्रोने कुत्ता पै गया सी हाँ हाँ चल इधर देखो तो मैं टूना कर रहा हूँ एक मिनट मैं देख रहा हूँ चलो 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 टिकटा लैनिया पैंदियां भाई तेनू टिकटा दिखा दिया वेखो जी टिकटा राती मीटिंग ते गए सी देर रात दियां मीटिंगां रोज रोज दा कम हो गया मेरी तो यार लाइफ ही खराब हो गई है दफ्तर जाओ ते बॉस खान नू पैंदा घर आ वोटी खान पीन जोगा नहीं छड़दी ठीक अज तो बाद मैं भी सौ खाना फिर शामी 5 बजे का टाइम मैं अपनी घर की घड़ी से वेख्या करना भावे घड़ी ना मैं दफ्तर ले जानी पिया करे नाल हाँ हाँ घड़िया ले जाओ नाल मैनू छड़ जाओ इत्थे जून खराब हो गई मेरी जून ही खराब हुई है ना मई तक सारा कोई ठीक सी ना हुण जून च मीटिंगा ज्यादा आ रही है की करा मैं कदर ही कोई नहीं इस बंदे नू बीमार होए भरा मुकर गए दो बोतलां खून दियां मैं दित्तियां मेरा सारा खून पीनी भी तो तू ही है दो बोतलां विच मोड़ भी दित्तियां सहन करता मेरे से मैं सच जान के रहना ਕਿੱਥੇ ਸੀ ਯਾਰ ਕੀ ਦੱਸਾਂ ਤੈਨੂੰ ਕਿੱਥੇ ਸੀ ਨਹੀਂ ਮੇਰੇ ਤੇ ਯਕੀਨ ਆਂਦਾ ਮੇਰੇ ਬੌਸ ਨਾਲ ਗੱਲ ਕਰ ਲੈ ਕੋਲੀ ਸਾਹਿਬ ਨਾਲ ਮੀਟਿੰਗ 'ਚ ਸੀਗਾ ਉਧਰ ਮੈਂ ਦਫ਼ਤਰ ਪ੍ਰਮੋਸ਼ਨ ਦੀ ਵੇਟ ਕਰਦਾ ਪਿਆ ਤੂੰ ਮੈਨੂੰ ਨੌਕਰੀਆਂ ਕਢਾਉਣ ਨੂੰ ਫਿਰਦੀ ਹੈ ਯਾਰ
ਇਹ ਪ੍ਰਮੋਸ਼ਨ ਦਾ ਤੇ ਮੈਨੂੰ ਪਤਾ ਨਹੀਂ, ਪਰ ਜੇ ਇਸ ਘਰ ਚ ਮੇਰੇ ਨਾਲ ਝੂਠ ਬੋਲਿਆ ਨਾ, ਮੈਂ ਇਸ ਘਰ ਚ ਨਹੀਂ ਰਹਿਣਾ। ਠੀਕ ਹੈ, ਆਪਾਂ ਘਰ ਹੀ ਛੱਡ ਦੇਣਾ। ਜਿੱਦਣ ਮੈਂ ਝੂਠ ਬੋਲਿਆ ਨਾ, ਮੈਂ ਨਾਲ ਹੀ ਨਵਾਂ ਘਰ ਦੇਖਣਾ ਸ਼ੁਰੂ ਕਰ ਦੇਣਾ। ਕੋਲੀ ਤੂੰ ਹੈ, ਮੈਂ ਬਿੱਟੂ ਬੋਲ ਰਿਹਾ, ਬਿੱਟੂ ਸ਼ਾਲੀਮਾਰ। ਮਹਾਰਾਜ ਸਾਡੇ ਤਾਂ ਬਿੱਟੂ ਵੀ ਤੁਸੀਂ ਹੋ, ਕੋਲੀ ਵੀ ਤੁਸੀਂ ਹੋ। ਤੁਸੀਂ ਫਿਕਰ ਨਾ ਕਰੋ ਜੀ, ਮੈਂ ਸਾਲੇ ਨੂੰ ਕਿਹਾ ਹੋਇਆ ਵੀ ਸਾਲੇ ਪੈਸੇ ਟਾਈਮ ਸਿਰ ਮੋੜਨੇ। ਹਾਲੇ ਤਾਂ ਮੈਂ ਪੈਸੇ ਮੋੜਨ ਦੀ ਤਰੀਕ ਦੱਸੀ ਹੈ, ਹੁਣ ਸੁਣ ਤਰੀਕਾ। ਪੈਸੇ ਮੇਰੇ ਘੰਟਾ ਲੇਟ ਹੋ ਜਾਣਾ, ਮੈਂ ਗਰੰਟਰ ਦੇ ਗੋਲੀ ਮਾਰ ਦੇਣਾ। ਪਰ ਜਦੋਂ ਮੈਂ ਪੈਸੇ ਦਵਾਏ ਸੀ ਉਦੋਂ ਤਾਂ ਤੁਸੀਂ ਕਿਹਾ ਸੀ ਮੈਂ ਚਾਕੂ ਮਾਰਦਾ ਮੱਖੀ ਚ, ਹੁਣ ਗੋਲੀ ਦੀ ਗੱਲ ਕਰ। ਓਏ ਉਦੋਂ ਸਾਡਾ ਲਾਇਸੈਂਸ ਨਹੀਂ ਸੀ ਬਣਿਆ, ਪਰਸੋਂ ਹੀ ਲਿਆਂਦੀ ਆ ਕਾਨਪੁਰ ਤੋਂ ਇੰਡੀਅਨ ਆਰਡੀਨੈਂਸ ਦੀ ਰਿਵਾਲਵਰ, 65,000 ਦੀ ਸੀ, 85,000 ਚ ਪਈ ਹੈ। ਲੈ ਫਿਰ ਵੀ ਖੱਟ ਗਏ ਤੁਸੀਂ, ਇੱਥੇ ਤਾਂ ਲੱਖ ਲੱਖ ਦੀ ਮਿਲਦੀ ਹੈ। ਓਏ ਬਾਲਾ ਫਰੈਂਕ ਨਾ ਹੋ, ਆਪਣੇ ਸਾਲੇ ਨੂੰ ਯਾਦ ਕਰਾ, ਕਿਆ ਜਾ ਆਖਰੀ ਤਰੀਕਾ ਪੈਸੇ ਮੋੜ। ਉਹ ਥੋੜਾ ਪਲੱਕੜ ਹੈ ਜੀ, ਉਹਦੀ ਤਾਂ ਜੰਮਣ ਦੀ ਡਿਊ ਡੇਟ ਡਾਕਟਰਾਂ ਨੇ 22 ਦੱਸੀ ਸੀਗੀ, 29 ਨੂੰ ਜੰਮਿਆ, ਜਾ ਕੇ ਥੋੜਾ ਅੱਗਾ ਪਿੱਛਾ ਕਰ ਜਾਂਦਾ ਹੈ। ਜਿਹਦਾ ਪਿੱਛਾ ਅਸੀਂ ਕਰਦੇ ਆ ਨਾ, ਉਹਦਾ ਅੱਗਾ ਉਜਾੜ ਦਿੰਦੇ ਹੁੰਦੇ ਆ। ਰਾਤ ਤੱਕ ਪੈਸੇ ਪਹੁੰਚ ਜਾਣੇ ਚਾਹੀਦੇ ਨੇ। ਠੀਕ ਹੈ ਸ਼ਾਲੀਮਾਰ ਸਾਹਿਬ, ਮੈਂ ਖੁਦ ਹੁਣੇ ਹੀ ਉਹਨੂੰ ਕੈਲੰਡਰ ਪਹੁੰਚਾਉਂਦਾ ਹੈ, 21 ਤਰੀਕ ਤੇ ਗੋਲਾ ਮਾਰ ਕੇ। ਗੋਲਾ ਮਾਰ ਲਾ, ਨਹੀਂ ਤਾਂ ਗੋਲੀ ਮਾਰਾਂਗੇ। ਹੈਲੋ ਹੈਲੋ, ਸਰ ਗੁੱਡ ਮਾਰਨਿੰਗ ਜੀ। ਉਹ ਕਹਿ ਤਾਂ ਦਿੱਤਾ ਪੈਸੇ ਪਹੁੰਚ ਜਾਣਗੇ। ਕਿਹੜੇ ਪੈਸੇ ਸਰ? ਮੈਂ ਗੁੱਡ ਮਾਰਨਿੰਗ ਸਰ। ਗੁੱਡ ਮਾਰਨਿੰਗ, ਬੈਠੋ ਬੈਠੋ। ਸਰ ਬੜੇ ਪਰੇਸ਼ਾਨ ਲੱਗ ਰਹੇ ਆ ਸਰ, ਮਤਲਬ ਫਿਰ ਉਹ ਖੂਨੀ ਬਵਾਸੀਰ ਵਾਲੀ ਪ੍ਰੋਬਲਮ ਦੁਬਾਰਾ ਹੋ ਗਈ। ਉਹ ਤਾਂ ਚੱਲਦੀ ਰਹਿਣੀ ਹੈ, ਪਰ ਤੇਰੇ ਲਈ ਖੁਸ਼ਖਬਰੀ ਹੈ। ਜਨਾਬ ਦੀ ਬਦਲੀ ਹੋ ਗਈ ਜੀ? ਮੇਰਾ ਮਤਲਬ ਜਨਾਬ ਦੀ ਤਰੱਕੀ ਹੋ ਰਹੀ ਹੈ ਜੀ? ਨਹੀਂ, ਮੇਰੀ ਤਰੱਕੀ ਤਾਂ ਨਹੀਂ, ਪਰ ਤੇਰੀ ਤਰੱਕੀ ਹੋ ਰਹੀ ਹੈ। ਵੈਸੇ ਸਰ ਮੈਂ ਇਸ ਲਾਇਕ ਤਾਂ ਨਹੀਂ ਹੈਗਾ ਜੀ। ਉਹ ਤਾਂ ਮੈਨੂੰ ਪਤਾ ਹੈ, ਪਰ ਡਿਪਾਰਟਮੈਂਟ ਵੱਲੋਂ ਸੀਨੀਓਰਟੀ ਤੇ ਤੇਰੀ ਪ੍ਰਮੋਸ਼ਨ ਆਈ, ਹੁਣ ਦੱਸ ਇਹਦੇ 'ਚ ਅਸੀਂ ਕੀ ਕਰ ਸਕਦੇ? ਨੈਚੁਰਲੀ ਸਰ ਤਰੱਕੀ ਕਰ ਸਕਦੇ ਹਾਂ, ਹੋਰ ਤਾਂ ਕੁਛ ਨਹੀਂ ਕਰ ਸਕਦੇ ਸਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਆਪਣੇ ਫੈਮਿਲੀ ਵੈਲਫੇਅਰ ਡਿਪਾਰਟਮੈਂਟ ਦੇ ਕੁਛ ਸਰਟਨ ਰੂਲਸ ਨੇ ਜੀ। ਉਹਦੇ ਮੁਤਾਬਿਕ ਜਦੋਂ ਵੀ ਕਿਸੇ ਦੀ ਪ੍ਰਮੋਸ਼ਨ ਕਰਨੀ ਹੁੰਦੀ ਹੈ ਨਾ, ਤਾਂ ਮੈਨੂੰ ਉੱਥੇ ਉਹਨਾਂ ਦੇ ਘਰ ਜਾ ਕੇ ਇਹ ਦੇਖਣਾ ਪੈਂਦਾ ਹੈ ਕਿ ਉਹ ਹੈਪੀ ਫੈਮਿਲੀ ਲਾਈਫ ਲੀਡ ਕਰ ਰਿਹਾ ਕਿ ਨਹੀਂ, ਇਸ ਲਈ ਮੈਨੂੰ ਤੇਰੇ ਘਰ ਜਾਣਾ ਪੈਣਾ। ਪਰ ਉਹ ਤਾਂ ਸਰ ਸਾਰੀ ਕਾਗਜ਼ੀ ਕਾਰਵਾਈ ਹੁੰਦੀ ਹੈ ਜੀ, ਉਹ ਤਾਂ ਇੱਥੇ ਸਾਰੇ ਕਾਗਜ਼ ਦੇ ਤੁਸੀਂ ਟੁਕੜੇ ਦੇ ਉੱਤੇ ਲਿਖ ਦੇਣਾ ਫਟਾਫਟ ਹੱਥ ਨਾਲ ਜੀ, ਕਿ ਮੈਂ ਘਰ ਵਿਜ਼ਿਟ ਕੀਤਾ, ਘਰ 'ਚ ਸਾਰਾ ਕੁਝ ਠੀਕ ਠਾਕ ਸੀ, ਫੈਮਿਲੀ ਲਾਈਫ ਬਹੁਤ ਅੱਛੀ ਹੈ, ਲਿਖ ਕੇ ਸਾਈਨ ਕਰਕੇ ਭੇਜ ਦੇਣਾ, ਉਧਰੋਂ ਪ੍ਰਮੋਸ਼ਨ ਆ ਜਾਣੀ ਸਰ। ਤੇਰੀ ਪ੍ਰਮੋਸ਼ਨ ਹੋ ਜਾਏ ਔਰ ਮੈਂ ਸਸਪੈਂਡ ਹੋ ਜਾ। ਇੱਥੇ ਕਿਸੇ ਚੁਗਲਖੋਰ ਨੇ ਕਿ ਚੁਗਲੀ ਮਾਰ ਦੇਣੀ ਹੈ, ਇਸ ਲਈ ਮੈਨੂੰ ਤੇਰੇ ਘਰ ਤਾਂ ਜਾਣਾ ਹੀ ਪੈਣਾ ਹੈ ਰਿਪੋਰਟ ਤਿਆਰ ਕਰਨ ਵਾਸਤੇ। ਤੁਸੀਂ ਜਦੋਂ ਮਰਜ਼ੀ ਆ ਜਾਓ ਸਾਡੇ ਘਰ, ਮੇਰਾ ਤੇ ਸਰ ਮੇਰੀ ਵਾਈਫ ਦਾ ਤੁਹਾਨੂੰ ਪਤਾ ਇੰਨਾ ਪਿਆਰ ਹੈ, ਜਿੱਦਾਂ ਉਹ ਸਾਡਾ ਆਪਸ ਚ ਇੱਟ ਕੁੱਤੇ ਵਾਲਾ ਪਿਆਰ ਹੈ ਜੀ। ਪਰ ਇੱਟ ਕੁੱਤੇ ਦਾ ਤਾਂ ਮੈਂ ਸੁਣਿਆ ਵੈਰ ਹੁੰਦਾ। ਮੈਨੂੰ ਕਹਾਵਤ ਹੀ ਕਾਲੀ ਕਾਲੀ ਚ ਯਾਦ ਆਈ ਜੀ। ਨਹੀਂ ਸਰ ਸਾਡਾ ਨਾ ਮਤਲਬ ਇੰਨਾ ਪਿਆਰ ਹੈ ਕਿ ਦਿਹਾੜੀ ਚ 150-150 ਤੇ ਇੱਕ ਦੂਸਰੇ ਨੂੰ ਫੋਨ ਕਰਦੇ ਹਾਂ ਅਸੀਂ ਸਰ। ਸਰ ਤਾਂ ਜਨਾਬ ਕੱਲ ਰਾਤ ਬੌਸ ਨਾਲ ਮੀਟਿੰਗ ਚ ਸੀ। ਮੇਰਾ ਫੋਨ ਹੈ ਸਰ, ਤੁਹਾਡਾ ਆ ਪਿਆ ਸਰ। ਮੈਨੂੰ ਕਾਲੀ ਕਾਲੀ ਚ ਪਤਾ ਨਹੀਂ ਲੱਗਦਾ। ਹੈਲੋ, ਰਾਤ ਟਿਕਟਾਂ ਲੈ ਕੇ ਆਫਿਸ ਦੀ ਮੀਟਿੰਗ ਕਰ ਰਹੇ ਸੀ। ਮੈਨੂੰ ਤੁਹਾਡੀ ਜੇਬ ਚੋਂ ਆਰਤੀ ਥੀਏਟਰ ਦੀਆਂ 9-12 ਦੇ ਸ਼ੋਅ ਦੀਆਂ 2 ਟਿਕਟਾਂ ਮਿਲੀਆਂ, ਹੁਣ ਇਹ ਵੀ ਦੱਸ ਦੋ ਨਾਲ ਕਿਹੜੀ ਸੀ? ਜਾਂ ਚੱਲੀ ਨਾ ਹੋਵੇ ਤਾਂ, ਉਦੋਂ ਬਿੱਲੇ ਨੇ ਮੰਗਾਈਆਂ ਸੀ ਨਾ 2 ਟਿਕਟਾਂ, ਉਹਨੂੰ ਦੇਣੀਆਂ ਸੀ। ਕਿੰਨੇ ਝੂਠ ਬੋਲੋਗੇ? ਨਹੀਂ ਸੱਚੀ, ਨਹੀਂ ਉਹ ਪਿਆਰ ਹੋ ਰਿਹਾ ਸੀ। ਪਿਆਰ ਕਿਹਦੇ ਨਾਲ ਪਿਆਰ ਹੋ ਰਿਹਾ? ਆਈ ਲਵ ਯੂ ਟੂ। ਤੇਰਾ ਭਲਾ ਹੋ ਜੇ, ਫੋਨ ਤੇ ਗੱਲਾਂ ਮੇਰੇ ਨਾਲ ਤੇ ਪਿਆਰ ਕਿਸੇ ਹੋਰ ਨਾਲ, ਕੌਣ ਹੈ ਮੇਰੀ ਸੌਂਕਣ ਜਿਹਦੇ ਨਾਲ ਦਿਨੇ ਪਿਆਰ ਕਰਦੇ ਹੋ ਤੇ ਰਾਤ ਨੂੰ ਫਿਲਮਾਂ ਦੇਖਣ ਜਾਂਦੇ ਹੋ? ਇੰਨਾ ਪਿਆਰ ਨਾ ਕਰ ਸਵੀਟੀ, ਦੇਖ ਮੈਂ ਨਹੀਂ ਬਰਦਾਸ਼ਤ ਕਰ ਪਾਵਾਂਗਾ।
ਦਫ਼ਤਰ ਬੈਠਾ ਸਾਰੇ ਆਲੇ ਦੁਆਲੇ ਨੇ ਕੋਹਲੀ ਸਾਹਿਬ ਸਾਹਮਣੇ ਖੜੇ ਆ ਬੈਠੇ ਆ ਬਹਿ ਜੋ ਸਾਨੂੰ ਬੈਠੇ ਆ ਮੈਂ ਤੁਹਾਨੂੰ ਸਿਰਫ ਇਹ ਦੱਸਣ ਨੂੰ ਫੋਨ ਕੀਤਾ ਕਿ ਮੈਂ ਇਹ ਘਰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਪੇਕੇ ਜਾ ਰਹੀ ਹਾਂ ਨਹੀਂ ਮੇਰੀ ਹੈਲੋ ਮੇਰੀ ਗੱਲ ਹੈਲੋ ਹੈਲੋ ਸਵੀਟੀ ਯੈਸ ਡਾਰਲਿੰਗ ਲਵ ਯੂ ਟੂ ਸੇਮ ਸੇਮ ਬਸ
ਕੀ ਐਂਡ ਚ ਕਰ ਰਹੇ ਹੋ ਐਂਡ ਚ ਸਰਵਮ ਸੇਮ ਇਹ ਤੁਹਾਡਾ ਸੱਚਾ ਪਿਆਰ ਦੇਖਣ ਲਈ ਮੈਂ ਤੁਹਾਡੇ ਘਰ ਡਿਨਰ ਲਈ ਆ ਰਿਹਾ ਅੱਜ ਨਹੀਂ ਨਹੀਂ ਸਰ ਅੱਜ ਨਹੀਂ ਕਿਉਂ ਅੱਜ ਕੋਈ ਪ੍ਰੋਬਲਮ ਹੈ ਸਰ ਉਹ ਦੇਖੋ ਨਾ ਜੀ ਅੱਜ ਮੰਗਲਵਾਰ ਹੈ ਤੇ ਮੰਗਲਵਾਰ ਸਰ ਤੁਹਾਨੂੰ ਪਤਾ ਨਾਨ ਵੈਜ ਨਹੀਂ ਬਣਦਾ ਤੁਸੀਂ ਆਓ ਨਾਨ ਵੈਜ ਨੂੰ ਨਹੀਂ ਪਰ ਕੱਲ ਨੂੰ ਤਾਰਾ ਡੁੱਬ ਰਿਹਾ ਮੈਂ ਕਿਸੇ ਦੇ ਘਰ ਨਹੀਂ ਜਾਣਾ ਕੱਲ ਤਾਰਾ ਡੁੱਬਣਾ ਜੀ ਪਰ ਜੇ ਤੁਸੀਂ ਅੱਜ ਆ ਕੇ ਕੋਈ ਚੰਨ ਚੜ ਜਾਣਾ ਜੀ ਕੀ ਮੇਰਾ ਮਤਲਬ ਤੁਸੀਂ ਆਏ ਤੇ ਸਾਨੂੰ ਚੰਨ ਚੜ ਜਾਣਾ ਠੀਕ ਹੈ ਫਿਰ ਅੱਜ 6 ਵਜੇ ਆ ਰਿਹਾ ਤੁਹਾਡੇ ਘਰ ਤੂੰ ਹੈਗਾ ਸ਼ਹਿਰ ਦਾ ਸਭ ਤੋਂ ਵਿਹਲਾ ਆਦਮੀ ਮੈਂ ਤਾਂ ਕਹਿੰਦਾ ਤੈਨੂੰ ਇਸ ਸ਼ਹਿਰ ਦੀ ਹਰ ਗਲੀ ਹਰ ਮਹੱਲੇ ਦਾ ਬੰਦਾ ਤਾਂ ਕੀ ਕੁੱਤਾ ਤੱਕ ਵੀ ਜਾਣਦਾ ਹੈ ਤੂੰ ਮੇਰੀ ਬੇਇੱਜ਼ਤੀ ਕਰ ਰਿਹਾ ਕਿ ਇੱਜ਼ਤ ਨਹੀਂ ਨਹੀਂ ਮੈਂ ਬੜੀ ਇੱਜ਼ਤ ਨਾਲ ਬੇਇੱਜ਼ਤੀ ਕਰ ਰਿਹਾ ਤੇਰੀ ਅੱਛਾ ਅੱਛਾ ਤੂੰ ਕਿਸੇ ਤਰੀਕੇ ਯਾਰ ਪਲੀਜ਼ ਮੇਰੇ ਵਾਸਤੇ ਟੈਂਪਰੇਰੀ ਵਾਈਫ ਦਾ ਇੰਤਜ਼ਾਮ ਕਰ ਦੇ ਸਿਰਫ 2 ਘੰਟੇ ਵਾਸਤੇ ਮੈਨੂੰ ਨਾ ਸ਼ਹਿਰ 'ਚ ਕਈ ਡਰਾਮੇ ਵਾਲੀ ਕੁੜੀਆਂ ਜਾ ਰਹੀਆਂ ਆਪਾਂ ਇਹ ਕਰਦੇ ਆ ਉਹਨਾਂ 'ਚੋਂ ਕਿਸੇ ਨੂੰ ਤੇਰੀ ਨਕਲੀ ਬੱਟੀ ਬਣਾ ਦਿੰਦੇ ਆ ਵੈਰੀ ਗੁੱਡ ਪਰ ਪੈਸੇ ਲੱਗਣਗੇ ਨੋ ਪ੍ਰੋਬਲਮ ਪੈਸੇ ਦੇਣਗੇ ਮੈਨੂੰ ਸੋਚਣ ਲਈ ਥੋੜਾ ਮਿੱਟੀਆਂ ਅੱਖ ਵਾਲੀ ਨੂੰ ਜਿੱਥੋਂ ਲੈ ਕੇ ਆਇਆ ਉਧਰ ਹੀ ਵਾਪਸ ਕਰ ਦੇ ਸਾਡੇ ਘਰ ਦੇ ਵਿੱਚ ਚਾਈਨਾ ਦੀਆਂ ਚੀਜ਼ਾਂ ਰੱਖਣ ਦਾ ਰਿਵਾਜ ਨਹੀਂ ਓਏ ਸਾਰੀ ਦੁਨੀਆ ਜਿਹੜੇ ਮੁਲਕ ਨੇ ਪਰੇਸ਼ਾਨ ਕਰ ਰੱਖਿਆ ਤੂੰ ਉਹਨੂੰ ਘਰੇ ਲੈ ਆਇਆ ਇਹਨਾਂ ਦੇ ਕਰਕੇ ਲੱਖਾਂ ਲੋਕ ਮਰ ਗਏ ਨੇ ਜਾ ਬਾਪੂ ਇਸ ਬਿਮਾਰੀ ਨੂੰ ਉੱਥੇ ਛੱਡਿਆ ਬਾਪੂ ਸਾਰੀ ਦੁਨੀਆ ਨੇ ਚਾਈਨਾ ਦਾ ਬਾਈਕਾਟ ਕਰ ਰੱਖਿਆ ਉੱਥੋਂ ਦਾ ਕੋਈ ਮਾਲ ਨਹੀਂ ਲੈਂਦਾ ਤੇ ਤੂੰ ਆਹ ਮਾਲ ਲਿਆ ਕੇ ਸਾਡੇ ਖਾਨਦਾਨ ਦੇ ਮੱਥੇ ਵੜਦਾ ਉਹ ਕੰਜਰ ਦਾ ਪੁੱਤ ਇਹ ਮਾਲ ਨਹੀਂ ਤੁਹਾਡੀ ਦਾਦੀ ਆ ਸਾਲਿਓ ਸ਼੍ਰੀਮਤੀ ਸੂਜੀ ਕੌਰ ਸੰਧੂ ਚਲੋ ਤੇਰੇ ਹੱਥ ਲਾਇਆ ਕਰੋ ਇਹਦੇ ਤੇਰੀ ਸੂਜੀ ਦੀ ਐਸੀ ਦੀ ਤੈਸੀ ਹੈ ਪਹਿਲਾਂ ਤੂੰ ਘਰੇ ਭਈਆ ਰਾਣੀ ਲਿਆ ਕੇ ਬਾੜਤੀ ਇੰਨੀਆਂ ਫੈਮਿਲੀਆਂ ਦੇ ਵਿੱਚ ਸੁਧਰਿਆ ਰਿਹਾ ਹੁਣ ਫੇਰ ਆ ਕੇ ਉਹੀ ਕਰਤੂਤ ਕਰਤੀ ਹੁਣ ਜੇ ਇਹਨੂੰ ਅੰਦਰ ਲਿਆ ਕੇ ਬਾੜਿਆ ਨਾ ਤਾਂ ਮੈਂ ਇਹਦੇ ਟੋਟੇ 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 ਕਰ ਦਿਆਂਗਾ ਮੈਂ ਵੀ ਜੈਲਦਾਰਾਂ ਦੀ ਧੀ ਐ ਓਏ ਕੁੜਮਾ ਕਿਤੇ ਇਹ ਨਾ ਹੋਵੇ ਮੈਂ ਰਿਸ਼ਤੇਦਾਰੀ ਭੁੱਲ ਜਾਵਾਂ ਤੇ ਤੇਰੀ ਆ ਹਰਕਤ ਤੇਰੇ ਡੱਕਰੇ ਡੱਕਰੇ ਕਰਦਿਆਂ ਲੱਤ ਭਾਵਾਂ ਮੇਰੀ ਵੰਗੀ ਆ ਪਰ ਗੱਲ ਮੈਂ ਜਮਾ ਸਿੱਧੀ ਕਰਦਾ ਹੁੰਨਾ ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ ਕੁੜਮਾਲ ਦੀ ਥਾਂ ਤੇ ਬਿਲਕੁਲ ਸਹੀ ਆ ਬਣੇ ਫਿਰਦੇ ਆ ਰੁਕ ਜਾ ਬਾਪੂ ਹਾਂ ਬਹੁਤ ਬਰਦਾਸ਼ਤ ਕਰ ਲਿਆ ਫਿਰ ਹੁਣ ਕੀ ਕਰ ਲੇਗਾ ਬਹੁਤ ਬੇਇੱਜ਼ਤੀ ਹੋ ਗਈ ਪੂਰੇ ਇਲਾਕੇ 'ਚ ਤਾਂ ਸਾਡੀ ਨੱਕ ਕਟਾ ਦਿੱਤੀ ਮੈਂ ਤੇਰਾ ਵੀ ਗਲਾ ਦਬਾ ਦੂੰਗਾ ਭਾਬੀ ਓਏ ਕੀ ਲੱਗੀ ਓਏ ਦਾਦੀ ਦਾਦੀ ਓਏ ਭਾਬੀ ਸਾਲੇ ਮੰਮੀ ਹਾਂ ਮੰਮੀ ਮੇਰੀ ਗੱਲ ਸੁਣਨਾ ਬਾਪੂ ਬਹੁਤ ਬਰਦਾਸ਼ਤ ਹੋ ਗਿਆ ਬਾਪੂ ਓਏ ਉਹ ਬਾਪੂ ਪਾਸੇ ਹਟ ਜਾਓ ਤਾਂ ਸਾਡੀ ਨੱਕ ਕਟਾਤੀ ਓਏ ਅਸੀਂ ਮਾਰਦੇ ਓਏ ਉਹ ਮੈਂ ਤੁਹਾਨੂੰ ਮਾਰ ਦੂਆ ਦੋਨਾਂ ਨੂੰ ਓਏ ਮੇਰੀ ਕਿਰਪਾਨ ਲੈ ਨਹੀਂ ਗਏ ਸਾਲੇ ਆ ਜਾ ਸੂਜੀ ਇਹ ਸਾਲੇ ਕੁਝ ਨਹੀਂ ਕਰ ਸਕਦੇ ਫੜਾ ਹੀ ਮਾਰ ਸਕਦੇ ਨੇ ਚਾਚੀ ਹਾਏ ਨੀ ਚਾਚੀ ਚਾਚੀ ਮੇਰੀ ਗੱਲ ਸੁਣ ਚਾਚੀ ਓ ਨੀ ਮੈਂ ਡਰ ਗਈ ਕੀ ਗੱਲ ਹੋ ਗਈ ਚਾਚੀ ਪਿੰਡ 'ਚ ਤਾਂ ਬੜਾ ਹੀ ਵੱਡਾ ਰੌਲਾ ਪੈ ਗਿਆ ਨੀ ਕੀ ਹੋ ਗਿਆ ਨੀ ਖੱਲੇ ਬੁੜੇ ਨੇ ਦੂਜਾ ਵਿਆਹ ਕਰਵਾ ਲਿਆ ਬੂ ਨੀ ਉਹ ਤਾਂ ਕੰਜਰ ਦੇ ਪੋਤੇ ਵਿਆਹ ਵਾਲੇ ਸੀ ਹੋਰ ਲਾਡੀ ਦਾ ਵਿਆਹ ਧਰਿਆ ਸੀ ਜਵਾਬ ਦੇਤਾ ਬੁੱਢਾ ਘੋੜਾ ਲਾਲ ਲਗਾਵਾ ਨੀ ਇਹਨੂੰ ਕਿਨੇ ਰਿਸ਼ਤਾ ਕਰਾਤਾ ਨੀ ਬੰਤੋ 12-43 ਜਨਾਨੀ ਆ ਹਰਾਂਬੜ ਨੂੰ ਪੈਸੇ ਤੋਂ ਇਲਾਵਾ ਹੋਰ ਚਾਹੀਦਾ ਹੀ ਕੀ ਆ ਯਾ ਕੋਈ ਉਮਰ ਆ ਵਿਆਹ ਕਰਾਉਣ ਦੀ ਇਹ ਉਮਰ ਤਾਂ ਰੱਬ ਦਾ ਨਾਂ ਲੈਣ ਦੀ ਹੈ ਉਹੀ ਸਠਿਆਇਆ ਪਿਆ ਬੁੜਾ ਚਾਚੀ ਪੂਰੇ ਲਾਣੇ ਨੇ ਤਾਂ ਸ਼ਰਮ ਘੋਲ ਕੇ ਪੀ ਰੱਖੀ ਹੈ ਨੀ ਪਹਿਲਾਂ ਰੂਪ ਨੇ ਥੋੜੀ ਬਦਨਾਮੀ ਕਰਾਈ ਸੀ
ਨੀ ਹੁਣ ਤੂੰ ਦੇਖੀ ਇਹਨਾਂ ਦੇ ਘਰੇ ਤਾਂ ਨਿੱਤ ਡਰਾਮੇ ਹੋਣਗੇ। ਆਇਓ ਮੇਰਾ ਚੰਨ ਮੱਖਣਾ ਓਏ ਮਲਾਈ ਦਿਆ ਡੂਨਿਆ ਓਏ ਦੁੱਧ ਤੋਂ ਵੀ ਚਿੱਟੀ। ਬੰਦ ਤੋਂ ਭਾਵੇਂ ਆਪ ਕਾਲੀ ਹੈ ਪਰ ਮੇਰੀ ਕਿਸਮਤ ਚਿੱਟੀ ਜਮਾ ਚੰਦ ਵਰਗੀ। ਹਾਏ ਮੇਰਾ ਜੀ ਕਰਦਾ ਮੈਂ ਤੈਨੂੰ ਖਾ ਜਾ ਮੇਰੇ ਗੋਲ ਗੱਪਿਆ ਮੇਰੀ ਸੂਜੀ। ਹਾਏ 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 ਮੈਂ ਤੈਨੂੰ ਦੱਸਾਂ ਇੱਕ ਮਿੰਟ ਕੋਈ ਆਇਆ ਹੈ ਅਭੀ ਆਤਾ ਹੂੰ। ਓਕੇ ਆਇਆ ਕਿਹੜਾ ਹੁਣ ਕਿਹੜਾ ਆ ਗਿਆ। ਹਾਂ ਬਾਪੂ ਚਾਰਜਰ ਕਿੱਥੇ ਆ ਉਹ ਪਿਆ ਪਹਿਲਾਂ ਨਹੀਂ ਸੀ ਲਿਜਾਇਆ ਜਾਂਦਾ ਕੰਜਰ ਦੇ ਕਿਵੇਂ ਸਵਾਦ ਖਰਾਬ ਕਰਨ ਆ ਗਏ। ਉਧਰ ਕੀ ਦੇਖਦਾ ਲੈ ਫੜ ਜਾਨਾ ਵੱਡਾ ਆਇਆ ਬਹੂ ਵਾਲਾ ਆ ਗਿਆ ਬਸ ਦੋ ਮਿੰਟ ਅੱਧੀ ਰਾਤ ਨੂੰ ਆਖੇ ਮੈਨੂੰ ਚਾਰਜਰ ਦੇ ਦੇ ਫੇਰ ਆ ਗਏ ਇੱਕ ਮਿੰਟ ਹੁਣੀ ਆਤਾ ਹੂੰ। ਓਏ ਹੁਣ ਕਿਹੜਾ ਆ ਗਿਆ ਸਾਲੇ ਰਾਮਗੜਾ ਕਰਨ ਦਿੰਦੇ ਆ ਕਿੱਥੇ ਆ ਭਈਆ ਉਧਰੋਂ ਚੱਕ ਮਾਰ ਬੱਗ ਜਾ ਹੁਣ ਸਾਲੇ ਦਾਦੀ ਦੇ ਜਾਏ ਸਾਲੇ ਟਿਕਣ ਨਹੀਂ ਦਿੰਦੇ ਇਹ ਲਾਤ ਬਹੁਤ ਗੰਦੀ ਹੈ ਤੇਰੇ ਕੋਲ ਨਹੀਂ ਪਤਾ ਇਹਨਾਂ ਦੇ ਬਾਰੇ ਸਾਲੇ ਬਣੇ ਨੇ ਫਾਈਲਾਂ ਦੇ ਫਾਈਲ ਨਾ ਹੋਏ ਹੁਣ ਕਿਹੜਾ ਆ ਗਿਆ ਯਾਰ ਹਾਂ ਕਿਹੜਾ ਮਰ ਗਿਆ ਹੁਣ ਹਾਂ ਹੁਣ ਕੀ ਹੋ ਗਿਆ ਬਾਪੂ ਇੱਥੇ ਮੇਰੀ ਨਾ ਜੁੱਤੀ ਪਈ ਸੀ ਉਹ ਤੂੰ ਤੜਕੇ ਲੈ ਜੀ ਜੁੱਤੀ ਨੂੰ ਹੁਣ ਤੂੰ ਦੱਸ ਅੱਗੇ ਪੈਰੀ ਫਿਰ ਤਾਂ ਕਮਾਲ ਦੀ ਗੱਲ ਹੈ ਪਾਣੀ ਦੀ ਬਾਰੀ ਚੱਲਿਆ ਨਹੀਂ ਮੈਨੂੰ ਜੁੱਤੀ ਚਾਹੀਦਾ ਉਹ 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 ਮੰਮੀ ਦੇ ਸੈਂਡਲਾਂ ਦੇ ਨਾਲ ਪਈ ਚੱਲਿਆ ਤੂੰ ਇੱਥੇ ਖੜ ਮੈਂ ਲਿਆ ਨਾ ਕੰਜਰ ਦੇ ਪੁੱਤਾਂ ਨੂੰ ਅੱਜ ਹੀ ਸਾਰਾ ਕੁਝ ਯਾਦ ਆ ਰਿਹਾ ਹੈਗਾ ਸਾਲੇ ਬਣੇ ਨੇ ਜੁੱਤੀ ਨਾਲੇ ਹੋਰ ਆ ਚੱਕ ਚੱਲ ਚੱਲ ਓਏ ਬਗ ਜਾ ਹੁਣ ਭਾਈ ਕਾਲੀ ਹੈ ਤੈਨੂੰ ਕੰਜਰ ਦੇ ਓਏ ਹੁਣ ਕੀ ਹੋ ਗਿਆ ਜੁੱਤੇ ਨਾ ਖਾ ਲਿਓ ਹੁਣ ਨਾ ਆਇਓ ਕੋਈ ਕੰਜਰ ਦੇ ਫੇਰ ਆ ਗਿਆ ਬਾਪੂ ਜੀ ਇੱਥੇ ਉਹ ਮਾਂ ਚਾਹ ਪਾਣੀ ਹੈਗੀ ਚਾਹ ਪਾਣੀ ਓਏ ਚਾਹ ਪੱਤੀ ਮੇਰੀ ਏ ਮਾਤਾ ਰਸੋਈ ਚ ਰਸੋਈ ਚ ਇੱਥੇ ਨਹੀਂ ਹੈਗੀ ਓਹੋ ਮੈਂ ਤਾਂ ਕਹਿੰਦੀ ਆ ਨਾ ਕਈ ਵਾਰ ਕੁੱਤਾ ਵੀ ਲੈ ਲਿਆਉਂਦਾ ਚਾਹ ਤੜਕੇ ਕਰਨੀ ਕਿ ਹੁਣੇ ਕਰਨੀ ਹੈਗੀ ਓ ਕਰਨੀ ਤਾਂ ਤੜਕਾ ਹੀ ਹੈ ਨਾ ਓ ਤੂੰ ਜਾ ਭਾਈ ਜਾ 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 ਮੱਥਾ ਟੇਕਦਾ ਹੋਰ ਕੋਈ ਰਹਿੰਦਾ ਮਰ ਲਓ ਜਿਹਨੇ ਮਰਨਾ ਹੁਣ ਕੰਜਰ ਦੇ ਨਾ ਹੁਣ ਓਏ ਹੁਣ ਤੂੰ ਕਿਉਂ ਸਿਰ ਫੜ ਕੇ ਬਹਿ ਗਈ ਆ ਗਿਆ ਮੈਂ ਯਾਰ ਸਾਡਾ ਤਾਂ ਟੱਬਰੇ ਬਹੁਤ ਭੈੜਾ ਮੇਰੇ ਸਾਰੇ ਗੋਲੀ ਮਾਰ ਦੂ ਜੇ ਹੁਣ ਆਇਓ ਕੋਈ ਮੈਂ ਲੇਟ ਬੰਦ ਕਰਕੇ ਆਉਣਾ ਹਾਏ ਹਾਏ ਅੱਜ ਖੁਸ਼ੀਆਂ ਮਨਾਈਆਂ ਜਾਣਗੀਆਂ ਉਸਤਾਦ ਜੀ ਲੱਗ ਗਿਆ ਹੁਣ ਉਹ ਪਤਾ ਮੈਨੂੰ ਵੀ ਲੱਗ ਗਿਆ ਮੈਂ ਤੇ ਪੱਕਾ ਕਰਨ ਡਿਆ ਜਰਾ ਉਸਤਾਦ ਜੀ ਕੱਲੀ ਫੋਟੋ ਹੀ ਪੱਕੀ ਕਰੀ ਜਾਓਗੇ ਕੋਈ ਗਾਹਕ ਵੀ ਪੱਕਾ ਕਰ ਲਓ ਲੈ ਉਹ ਤੁਰਿਆ ਆਉਂਦਾ ਪੱਕਾ ਗਾਹਕ ਸਾਡਾ ਯਾਰ ਕਰਮਾ ਲੈ ਆ ਗਿਆ ਪੱਕਾ ਗਾਹਕ ਮੁਕਤ ਖੋਰ ਓਏ ਆ ਜਾ ਸ਼ੇਰਾ ਆ ਜਾ ਤੈਨੂੰ ਟਿਕਣ ਡਿਆ ਸਾਂ ਕੀ ਹਾਲ ਹੈ ਘੁੱਗੀ ਸੇਠ ਹਾਲ ਵਧੀਆ ਭੁੱਖ ਬੜੀ ਲੱਗੀ ਤੈਨੂੰ ਟਿਕਣ ਡਿਆ ਹਾਂ ਦਾ ਕੀ ਹਾਲ ਉਹ ਵਧੀਆ ਚੱਲੀ ਜਾਂਦਾ ਇਸ ਤਰ੍ਹਾਂ ਹੀ ਸਾਡਾ ਤਾਂ ਕੀ ਲੱਭ ਰਿਹਾ ਉੱਥੇ ਜੂਹਾਂ ਓਏ ਡੱਬਾ ਤੇਰਾ ਤੇ ਮੇਰੇ ਗੱਲਿਆਂ ਕੋਲ ਬਿਲਕੁਲ ਖਾਲੀ ਆ ਓਏ ਮੈਂ ਕੀ ਖਾਵਾਂ ਉਹ ਦਾਲ ਵਾਲੇ ਪਰਾਂਠੇ ਦਹੀਂ ਨਾਲ ਬਣਾ ਕੇ ਖਾ ਲੈ ਤੂੰ ਕਿਹੜਾ ਤੁਰਕੀ ਦੀ ਲਾਂਭ ਫਿਰਦਾ ਉਹ ਪਰਾਂ ਮਾਰੋ ਦੱਸਾਂ ਗੱਲਾਂ ਮਾਰਨ ਡਿਆ ਉਹ ਮੈਂ ਆਪਣੇ ਢਾਬੇ ਦੀ ਦਾਲ ਖਾ ਕੇ ਮਰਨਾ ਵਾ ਓਏ ਤੇ ਮੈਂ ਸਦਕੇ ਜਾਵਾਂ ਟਰੱਕਾਂ ਵਾਲਿਆਂ ਦੇ ਓਏ ਜਿਹੜੇ ਪਿਛਲੇ ਐਤਵਾਰ ਦੀ ਬਣੀ ਦਾਲ ਹੁਣ ਤਾਂ ਖਾਈ ਜਾਂਦੇ ਆ ਓਏ ਅਸੀਂ ਤੇ ਨਵੀਂ ਦਾਲ ਪਾਊ ਉਦੋਂ ਚਾੜੀ ਦੀ ਆ ਜਦੋਂ ਪਹਿਲੀ ਦਾਲ ਪਤੀਲੇ ਚੁੱਗ ਪਏ ਵਾਹ ਇਸੇ ਵਾਸਤੇ ਤੇ ਇੱਥੇ ਟੋਕਨ ਤੇ ਰੋਟੀ ਮਿਲਦੀ ਹੈ ਹੈ ਇੱਕ ਵਾਰੀ ਕੋਈ ਇੱਥੇ ਆ ਜਾਏ ਮੁੜ ਕੇ ਨਹੀਂ ਵੜੇਗਾ ਕੁਛ ਟਾਂਕੀ ਉਹ ਦੁੱਧ ਵਾਲਾ ਆ ਗਿਆ ਓਏ
स्वर्ण सिंह ले आया दुध पीती। हां जी। ओ किथे मर गए, लियाओ इधर भांडा पाओ दुध। ओ हो जाओ गांश टांकी, मौत पे तुहानू किते काम वेख के मरी जांदे थां। ओ मर जाओ, सुन लिया करो गल, इधर आओ। बहुत दूर धरो भांडा, इतने रखो भांडा। पाओ जी पाओ अद्धा किलो। अद्धा किलो? ਤੁਸੀਂ ਤਾਂ 20 ਕਿਲੋ ਦਾ ਆਰਡਰ ਕੀਤਾ ਸੀ। ਉਹ ਭਾਉ ਜੀ ਕਿਤੇ ਪੀਤੀ ਖਾਦੀ 'ਚ ਆਰਡਰ ਦਿੱਤਾ ਗਿਆ ਹੋਣਾ, 20 ਕਿਲੋ ਦਾ ਮੈਂ ਕਿਤੇ ਇਸ਼ਨਾਨ ਕਰਨਾ ਹੈ? ਗਾਹਕ ਤਾਂ ਇੱਥੇ ਸਾਰਾ ਦਿਨ ਵੜਦਾ, ਕੋਈ ਨਹੀਂ ਬਣਾਉਣੀ ਤੇ ਤਿੰਨਾਂ ਨੇ ਆਪਣੇ ਜੋਗੀ ਚਾਹ ਹੀ ਹੁੰਦੀ ਆ। ਹਾਂ ਭਾਉ ਜੀ। ਤੇ ਮੈਂ 19.5 ਕਿਲੋ ਦਾ ਕੀ ਕਰਾਂ? ਗੱਲ ਤੇ ਵੈਸੇ ਉਤਰਾਂ ਇਹਦੀ ਵੀ ਠੀਕ ਆ। ਇਤਰਾਂ ਕਰ ਭਾ ਮੇਰਾ ਵੀ 19.5 ਕਿਲੋ ਦੁੱਧ ਲੈ ਜਾ ਘਰ ਤੇ ਨਿਆਣਿਆਂ ਨੂੰ ਖੋਆ ਮਾਰ ਕੇ ਖੁਆ, ਨਿਆਣੇ ਸੀਸਾਂ ਦੇਣਗੇ। ਹੈਂ ਪਾ ਅੱਧਾ ਕਿਲੋ ਵੀਰ ਮੇਰਾ। ਹੁਕਮ ਸਿਉਂ ਦੇ ਹੁਕਮ ਤੋਂ ਬਿਨਾਂ ਤਾਂ ਕੁੱਤਾ ਵੀ ਪੂਛ ਨਹੀਂ ਹਿਲਾਉਂਦਾ। ਜੇ ਕੁੱਤੇ ਨੂੰ ਕਰੋ ਤਾਂ ਹਿਲਾਉਂਦਾ। ਵੈਰੀ ਸਿੰਪਲ। ਮੈਂ ਤਾਂ ਬਸ ਇਹੀ ਕਹਿਣਾ ਵੀ ਬਚੋ, ਜਿੰਨਾ ਵੀ ਮੇਰੇ ਤੋਂ ਬਚ ਸਕਦੇ ਹੋ ਬਸ ਬਚੋ। ਪੁੱਛੋ ਸਾਲਿਓ ਕਿਉਂ? ਕਿਉਂ ਜਨਾਬ? ਕਿਉਂਕਿ ਹੁਕਮਾਂ ਬਾਲੇ ਕੱਬਾ, ਬਾਲੇ ਜ਼ਿਆਦੇ ਕੱਬਾ, ਬਾਲੇ ਜ਼ਿਆਦੇ ਕੱਬਾ ਸਵਾਹ ਚੱਕੀ। ਹੈਲਮਟ ਲਾਓ ਇਹਨਾਂ ਦੇ। ਓਏ ਜੀ ਜਨਾਬ। ਜਨਾਬ ਸ਼ਕਲ ਤਾਂ ਚੋਰ ਲੱਗਦੇ ਨਹੀਂ ਇਹ। ਸਾਲੇ ਸ਼ਕਲ ਤਾਂ ਆਪਾਂ ਪੁਲਿਸ ਵਾਲੇ ਵੀ ਨਹੀਂ ਲੱਗਦੇ। ਸੰਧੂ ਸਾਹਿਬ ਦੇ ਘਰੇ ਚੋਰੀ ਕੀਤੀ ਇਹਨਾਂ ਨੇ। ਸਾਡੀ ਗੱਲ ਤਾਂ ਸੁਣੋ ਜਨਾਬ। ਥਾਣੇ ਚੱਲੋ ਪੁੱਤ, ਉੱਥੇ ਗੱਲਾਂ ਵੀ ਸੁਣਾਂਗੇ ਤੇ ਨਾਲੇ ਚੀਕਾਂ ਵੀ ਸੁਣਾਂਗੇ ਤੁਹਾਡੀਆਂ। ਇੱਕ ਮਿੰਟ ਖੜੋ। ਸਾਲਾ ਆੜ ਬੁਝਾ ਲੱਗਦਾ ਯਾਰ। ਹੈਲੋ। ਹਾਂਜੀ ਸੰਧੂ ਸਾਹਿਬ, ਤੁਹਾਡੇ ਤੋਂ ਉਹਨੇ ਮੁਜਰਮ ਫੜ ਲੈਣੇ ਜੀ। ਉਹ ਤਾਂ ਫੜਨਾ ਹੀ ਸੀ। ਇਹਨਾਂ ਦਾ ਕੀ ਕਰਨਾ? ਥਾਣੇ ਲੈ ਜਾਏ ਜਾਂ ਤੁਹਾਡੇ ਕੋਲ ਲੈ ਕੇ ਆਵਾਂ? ਉਹ ਕਰੇ ਕੋਈ ਨੀ, ਢਿੱਲੋ ਸਾਹਿਬ ਦੇ ਘਰ ਚੱਪੜ ਮਾਰੂ ਸਾਲਿਆਂ ਦੇ। ਵਾਟ ਆਰ ਯੂ ਟਾਕਿੰਗ? ਸੰਧੂ ਸਾਹਿਬ ਤੁਹਾਨੂੰ ਥੋੜੂ ਕਿਹਾ ਜੀ, ਉਹ ਤਾਂ ਬਕਵਾਸ ਕਰ ਰਹੇ ਸੀ ਮੁੰਡੇ ਬਸ। ਹਾਂਜੀ ਦੱਸੋ ਫਿਰ ਕਿਵੇਂ ਕਰਨਾ? ਮੈਂ ਇਸ ਵਕਤ ਆਪਣੇ ਦੋਸਤ ਪੈਰਾ ਸਿੰਘ ਢਿੱਲੋਂ ਦੀ ਕੋਠੀ ਜਾ ਰਿਹਾ, ਇਹਨਾਂ ਨੂੰ ਬਾਇਜ਼ਤ ਉੱਥੇ ਹੀ ਲੈ। ਠੀਕ ਹੈ ਜੀ, ਠੀਕ ਹੈ। ਸੰਧੂ ਸਾਹਿਬ ਦੇ ਘਰੇ ਚੋਰੀ ਕਰਨ ਗਏ ਸੀ ਕਿ ਜਸੂਸੀ ਕਰਨ ਗਏ ਸੀ ਉਹ? ਹੈ ਉਹ ਯਾਰ ਉਹ ਜਣਾ ਹੱਥ ਕੜੀ ਲਾਓ ਇਹਨਾਂ ਨੂੰ। ਜੀ ਜਨਾਬ। ਸਿੱਟੋ ਜਿਪਸੀ ਸਾਲਿਆਂ ਨੂੰ। ਦੱਸਦਾ ਤੁਹਾਨੂੰ ਮੈਂ, ਸੰਧੂ ਸਾਹਿਬ ਜੋਗਿੰਦਰ ਤੈਨੂੰ 20 ਵਾਰੀ ਸਮਝਾਇਆ ਕਿ ਕਿਤੇ ਜਾਂਦੇ ਨੂੰ ਪਿੱਛੋਂ ਆਵਾਜ਼ ਨਹੀਂ ਮਾਰੀ ਦੀ, ਸਾਲਾ ਕੰਮ ਨਹੀਂ ਸਿਰੇ ਚੜਦਾ ਹੁੰਦਾ। ਆਵਾਜ਼ ਮੈਂ ਮਾਰੀ ਸੀ ਸੰਧੂ ਸਾਹਿਬ। ਜਨਾਬ ਟੋਪੀ ਤਾਂ ਪਾ ਲਓ। ਸਾਲਿਆ ਇੱਥੇ ਟੋਪੀ ਉਹ ਤਾਂ ਪਾਉਣ ਆਇਆ। ਉਹ ਤਾਂ ਸੰਧੂ ਸਾਹਿਬ ਤੁਸੀਂ ਸ਼ਹਿਰ ਦੇ ਮੋਹਤਵਰ ਬੰਦੇ ਹੋ, ਤਾਂ ਕਰਕੇ ਤੁਹਾਡੀ ਇੱਜ਼ਤ ਕਰਦੇ ਆ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਪੰਜਾਬ ਪੁਲਿਸ ਪਿੱਠ ਪਿੱਛੇ ਆਵਾਜ਼ਾਂ ਨਹੀਂ ਪਟਈ ਮਾਰਦੀ ਆਉਂਦੀ ਹੁੰਦੀ ਹੈ। ਵੈਲ ਡਨ ਹੁਕਮ ਸਿੰਘ, ਵੈਲ ਡਨ। ਆਖਰ ਦੋਵੇਂ ਬਦਮਾਸ਼ ਤੇਰੇ ਅੜਿੱਕੇ ਆ ਹੀ ਗਏ। ਸਾਲੇ ਕਿਹਾ ਸੀ ਨਾ ਬਦਮਾਸ਼ ਨੇ, ਪਰ ਬਦਕਿਸਮਤੀ ਨਾਲ ਇਹ ਦੋਵੇਂ ਮੇਰੇ ਬੇਟੇ ਵੀ ਨੇ। ਚਲੋ ਜਿਹਦੇ ਮਰਜ਼ੀ, ਹੁਣ ਅਸੀਂ ਕੀ ਲੈਣਾ ਕਿ ਨਹੀਂ ਜੀ? ਹੈਂ ਕੀ ਕਿਹਾ? ਤੁਹਾਡੇ ਬੇਟੇ ਨੇ? ਸਭ ਕਿਸਮਤ ਦੀਆਂ ਗੱਲਾਂ ਨੇ ਹੁਕਮ ਸਿੰਘ, ਜ਼ਮੀਨ ਬੰਜਰ ਤੇ ਔਲਾਦ ਕੰਜਰ ਰੱਬ ਕਿਸੇ ਨੂੰ ਨਾ ਦੇਵੇ। ਅੱਜ ਦੋਵਾਂ ਨੇ ਇੱਥੇ ਢਿੱਲੋਂ ਸਾਹਿਬ ਦੀਆਂ ਬੇਟੀਆਂ ਵੇਖਣ ਆਉਣਾ ਸੀ, ਪਰ ਮੇਰੇ ਸਾਲਿਆਂ ਨੇ ਮੌਕੇ ਤੇ ਜਾਣ ਬੁੱਝ ਕੇ ਘਰੋਂ ਫਰਾਰ ਹੋ ਗਏ ਕਿ ਅਸੀਂ ਵਿਆਹ ਨਹੀਂ ਕਰਾਉਣਾ। ਨੁਕਸ ਹੋਣਾ ਕੋਈ? ਨਹੀਂ ਨਹੀਂ ਨਹੀਂ, ਮੈਡੀਕਲੀ ਤਾਂ ਠੀਕ ਨੇ ਪਰ ਟੈਕਨੀਕਲੀ ਥੋੜ੍ਹੇ ਜਿਹੇ ਵੀਕ ਨੇ। ਖੈਰ ਇਹਨਾਂ ਦੀਆਂ ਹੱਥ ਕੜੀਆਂ ਇੱਦਾਂ ਹੀ ਲੱਗੀਆਂ ਰਹਿਣ ਦੇ। ਬਸ ਇੱਕ ਵਾਰੀ ਮੇਰੇ ਡੈਡੀ ਚਾਬੀ ਹਵਾਲੇ ਕਰ। ਚਾਬੀ? ਲੈ ਚਾਬੀ ਫੜਾ। ਓਏ ਜਨਾਬ, ਚਾਬੀ ਮੇਰੇ ਕੋਲ ਨਹੀਂ, ਇਹਦੇ ਕੋਲ ਹੈ। ਸਾਲਿਆ ਫਿਰ ਤੋਂ ਫੜ ਕੇ ਫੜਾ। ਆ ਲਓ ਜੀ। ਤੁਸੀਂ ਦੋਨੇ ਜਣੇ ਜ਼ਿੰਦਗੀ 'ਚ ਇੱਕ ਗੱਲ ਨਾ ਭੁੱਲਿਓ, ਸਾਲਿਓ ਪੁੱਛੋ ਕਿਹੜੀ? ਕਿਹੜੀ? ਹੁਕਮਾਂ ਬੜਾ ਕੱਬਾ ਸਵਾਹ ਚੱਕੀ ਫਿਰਦਾ। ਬਸ ਬਚੋ, ਬਚੋ ਜਿੰਨਾ ਬਚ ਸਕਦੇ ਹੋ ਬਚੋ। ਨਾ ਬੱਚਾ ਨੂੰ ਰੋਡਵੇਜ ਦੀ ਬੱਸ ਚਲਾਉਣ। ਚਲੋ ਬਈ ਨਿਕਲੋ। ਸਤਿ ਸ਼੍ਰੀ ਅਕਾਲ ਜਨਾਬ। ਚੱਲ ਬੱਚੋ, ਜਿੰਨਾ ਬਚ ਸਕਦੇ ਹੋ ਬੱਚੋ। ਹਾਂ ਬੜਾ ਕੱਬਾ ਸਵਾਹ ਮੇਰਾ। ਜੋਗਿੰਦਰ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾ ਦੇ ਕਿ ਜੇ ਢਿੱਲੋਂ ਸਾਹਿਬ ਦੇ ਘਰੇ ਕੋਈ ਵੀ ਉਲਟਾ ਸਿੱਧਾ ਬਕਵਾਸ ਕੀਤਾ ਤਾਂ ਸ਼ਮਸ਼ੇਰ ਸੰਧੂ ਦੀ ਜਾਇਦਾਦ ਦੇ ਵਿੱਚੋਂ ਫੁੱਟੀ ਕੌਡੀ ਨਹੀਂ ਮਿਲਣੀ। ਕਿਸੇ ਨੇ ਸੱਚ ਹੀ ਕਿਹਾ, ਜਿਨ੍ਹਾਂ ਦੇ ਕੋਠੀ ਦਾਣੇ ਉਹਨਾਂ ਦੇ ਕਮਲੇ ਵੀ ਸਿਆਣੇ। ਇਹਨਾਂ ਨੂੰ ਧੱਕੇ ਨਾਲ ਟੰਗਣ ਨੂੰ ਫਿਰਦੇ ਨੇ, ਮੇਰਾ ਸਾਲਾ ਸਿਰ ਥਾਣੇ ਦੀ ਕੰਧ 'ਤੇ ਟੰਗਿਆ ਪਿਆ।
ਓ ਰੱਬਾ ਮਿਹਰ ਕਰੀ। ਹੈਲੋ, ਮੇਰੇ ਤੇ ਇਹਨਾਂ ਸਾਲਿਆਂ ਤੇ ਤਾਂ ਹੋ ਹੀ ਜਾਣੀ ਹੈ, ਕਮਾਲ ਹੈ। ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵੈਲਕਮ ਵੈਲਕਮ ਸੰਧੂ ਸਾਹਿਬ, ਵੈਲਕਮ। ਕੁੜੀਆਂ ਦੇਖਣ ਲਈ ਕਾਕੇ ਤੁਹਾਡੇ ਨਾਲ ਨਹੀਂ ਆਏ? ਅੱਜ ਕੱਲ ਕਾਕੇ ਨਾਲ ਲਿਆਉਣੇ ਕਿਤੇ ਸੌਖੇ ਆ, ਅਜੀਬ ਹੀ ਸੋਚ ਆ ਸਾਲਿਆਂ ਦੀ। ਮੈਂ ਕਿਹਾ ਸੀ ਆਜੋ ਮੜ ਜਾ, ਕੁੜੀਆਂ ਨੇ ਥੱਲੇ ਕੱਢ ਲਿਓ, ਕਹਿੰਦੇ ਕਿਸੇ ਦੀ ਧੀ ਪੈਣ ਤੇ ਅੱਖ ਰੱਖਦੇ ਚੰਗੇ ਲੱਗਦੇ। ਕਾਕੇ ਤੁਹਾਡੇ ਸ਼ਰੀਫ ਨੇ, ਪਰ ਤੁਸੀਂ ਬੜੇ ਨੌਟੀ ਹੋ, ਨੌਟੀ ਹੋ। ਮੈਂ ਮਜ਼ਾਕ ਕਰ ਰਿਹਾ ਸੀ, ਆ ਕਾਕਾ ਜੀ ਨਾਲ ਆਏ ਨੇ, ਬਾਹਰ ਖੜੇ ਵਿਆਹ ਦਾ ਸਬਕ ਲੈ ਰਹੇ ਨੇ। ਓਕੇ, ਉਨੀ ਦੇਰ ਆਪਾਂ ਅੰਦਰ ਚਾਹ ਪੀ ਲੈ। ਕੀ ਯਾਰ, ਖਾਮ ਖਾ ਪਿੱਛੇ ਪਿਆ ਯਾਰ, ਨਹੀਂ ਕਰਾਉਣਾ ਪਿਆ। ਮੈਂ ਵੀ ਨਹੀਂ ਕਰਾਉਣਾ। ਫਿਰ ਸੰਧੂ ਸਾਹਿਬ ਨੇ ਕਰਵਾ ਲੈਣਾ। ਕੀ? ਉਹ ਕਹਿੰਦੇ ਜੇ ਮੁੰਡੇ ਘੋੜੀ ਨਹੀਂ ਚੜਦੇ ਤਾਂ ਮੈਂ ਘੋੜੀ ਚੜ ਜੂ। ਯਾਰ ਬੁੜੇ ਨੂੰ ਸ਼ਰਮ ਨੀ ਆਉਂਦੀ ਸੁਮਰ ਘੋੜੀ ਚੜਦੇ? ਸ਼ਰਮ ਤਾਂ ਪੁੱਤ ਤੁਹਾਨੂੰ ਆਊ ਜਦੋਂ ਤੁਹਾਡੇ ਬੁੜੇ ਨੇ ਜੰਮਿਆ ਸ਼ਰੀਕ। ਨਾਲੇ ਸਾਡੇ ਸੰਧੂ ਸਾਹਿਬ ਜ਼ਹਿਰੀ ਬਹੁਤ ਨੇ, ਸ਼ਰੀਕ ਵੀ ਇੱਕ ਨਹੀਂ ਪੂਰੇ 5-7 ਜੰਮਣਗੇ। ਉਹ ਯਾਰ ਨਹੀਂ ਕਰਾਉਣਾ ਵਿਆਹ ਮੈਂ। ਉਹ ਚੱਲ ਨਾ ਕਰਾਈ ਯਾਰ, ਗੱਲ ਤਾਂ ਕਰ ਲਈ ਯਾਰ। ਉਹ ਚੱਲ ਚੱਲ ਨਾ, ਠੀਕ ਹੈ ਚੱਲ। ਉਹ ਖੜ ਜਾਓ, ਪਹਿਲਾਂ ਪਹਿਲਾਂ ਆਪਣੀ ਭੂਆ ਤਾਂ ਟੱਕ ਲਓ, ਆਹ ਫੇਰ ਹੀ ਅੰਦਰ ਜਾਵਾਂਗੇ, ਆਓ ਜਲਦੀ। ਤੁਸੀਂ ਬੜੇ ਨੌਟੀ ਹੋ, ਨੌਟੀ ਹੋ। ਆ ਜਾਓ ਬੇਟਾ, ਆ ਜਾਓ ਆ ਜਾਓ ਆ ਜਾਓ। ਪੈਰੀ ਪੈ ਲਾਂਗੇ ਜੀ। ਬਸ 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 ਬਸ, ਮੈਂ ਤੁਹਾਡਾ ਇੰਟਰੋ ਕਰਵਾ ਦਿਆਂ। ਇਹ ਮੇਰੀ ਇਕਲੌਤੀ ਪਤਨੀ ਪੰਮੀ, ਔਰ ਇਹ ਮੇਰੀ ਛੋਟੀ ਬੇਟੀ ਨੂਰ। ਕੀਰਤ ਬੇਟਾ। ਜੀ ਡੈਡੀ ਜੀ। ਇਹ ਮੇਰੀ ਵੱਡੀ ਬੇਟੀ ਕੀਰਤ। ਕੀਰਤ ਬੇਟਾ, ਹੈਰੀ ਨੂੰ ਆਪਣਾ ਕਮਰਾ ਦਿਖਾਓ। ਕੀ ਗੱਲ, ਹੈਰੀ ਤੋਂ ਕਮਰਾ ਸਾਫ਼ ਕਰਾਉਣਾ? ਤੁਸੀਂ ਬਹੁਤ ਨੌਟੀ ਹੋ, ਨੌਟੀ ਹੋ। ਜੀ ਆ ਜਾਓ ਜੀ। ਖੜ ਜਾ। ਕੈਰੀ ਬੇਟਾ, ਤੁਸੀਂ ਇੱਥੇ ਰੁਕੋ, ਇਹਨਾਂ ਨੂੰ ਇਕੱਲਿਆਂ ਕੋਈ ਗੱਲ ਕਰਨ ਦਿਓ। ਉਹ ਨਹੀਂ ਨਹੀਂ ਅੰਕਲ ਜੀ, ਮੈਨੂੰ ਤਾਂ ਨਾਲ ਜਾਣਾ ਪੈਣਾ ਹੈ। ਤੂੰ ਸਾਲਿਆ ਸੱਗੀ ਨਾਲ ਪਰਾਂਦੇ ਵਾਂਗੂ ਹਮੇਸ਼ਾ ਨਾਲ ਹੀ ਰਿਹਾ ਕਰ। ਉਹ ਡੈਡੀ ਜੀ ਸਮਝਿਆ ਕਰੋ, ਤੁਸੀਂ ਬਕਵਾਸ ਕਰ ਰਹੇ ਹੋ। ਉਹ ਡੈਡੀ ਸਮਝਿਆ ਕਰੋ ਯਾਰ, ਇਹਨੂੰ ਵੀ ਤਾਂ ਪਤਾ ਲੱਗੇ ਤੇ ਆਉਣ ਵਾਲੀ ਭਾਬੀ ਕਿੱਦਾਂ ਦੀ ਹੈ। ਓ ਯੈਸ, ਐਕਚੁਅਲੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਆਪਣੇ ਜ਼ਮਾਨੇ 'ਚ ਆ ਡੋਲੀ ਵਾਲੀ ਕਾਰ ਨਾਲ ਨੈਣ ਨਹੀਂ ਜਾਂਦੀ ਹੁੰਦੀ ਸੀ? ਹਾਂਜੀ ਹਾਂਜੀ, ਸਾਡੇ ਡੈਣ ਜਾਂਦੀ ਹੈ। ਮੇਰਾ ਮਤਲਬ ਛੋਟਾ ਭਰਾ ਨਾਲ ਜਾਂਦਾ ਹੁੰਦਾ। ਕਿਉਂ ਜੀ? ਡੈਡੀ ਜੀ, ਮੇਰੀ ਮਜਬੂਰੀ ਆ, ਨਾਲ ਜਾਣਾ ਪੈਣਾ, ਸਮਝਿਓ। ਓ ਸਮਝ ਗਿਆ ਸਮਝ ਗਿਆ ਸਮਝ ਗਿਆ, ਤੁਸੀਂ ਤਾਂ ਸਮਝੇ? ਨਹੀਂ ਨਹੀਂ, ਐਕਚੁਅਲੀ ਗੱਲ ਇਹ ਆ ਕਿ ਹੈਰੀ ਥੋੜਾ ਜਿਹਾ ਮੇਰੇ ਵਾਂਗੂ ਸ਼ਰਮਾਕਲ ਆ, ਕੁੜੀ ਨਾਲ ਗੱਲ ਕਰਨ ਤੋਂ ਘਬਰਾਉਂਦਾ ਜੀ, ਆਪਾਂ ਛੋਟੇ ਨੂੰ ਨਾਲ ਭੇਜ ਦਈਏ। ਹਾਂ ਹਾਂ ਹਾਂ, ਭੇਜੋ ਭੇਜੋ, ਜਾਓ ਜਾਓ ਜਾਓ। ਆ ਚਲੋ ਚਲੋ ਬੇਟਾ, ਸ਼ਾਬਾਸ਼ ਸ਼ਾਬਾਸ਼, ਚਲੋ। ਤੁਸੀਂ ਬਹੁਤ ਨੌਟੀ ਹੋ, ਨੌਟੀ ਹੋ। ਭਾਈ ਸਾਹਿਬ, ਕੀ ਦੱਸੀਏ, ਸਾਡੀ ਕੀਰਤ ਐਡੀ ਸ਼ਰੀਫ ਹੈ, ਐਡੀ ਸ਼ਰੀਫ ਹੈ, ਇੰਝ ਸਮਝੋ ਨਿਰੀ ਗਊ ਹੈ, ਗਊ। ਮੇਰਾ ਆਲਰੇਡੀ ਮੁੰਡੇ ਨਾਲ ਅਫੇਅਰ ਚੱਲ ਰਿਹਾ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਸਮਝ ਆ ਗਿਆ? ਮਰਜ਼ੀ ਹੈ ਤੁਹਾਡੀ, ਅਸੀਂ ਤਾਂ ਵਿਆਹ ਦੇ ਮੂਡ 'ਚ ਆਏ ਸੀ। ਕਿਉਂ ਹੈਰੀ? ਚੁੱਪ ਹੈ। ਜੇ ਮੈਂ ਚੁੱਪ ਹਾਂ ਇਹਦਾ ਮਤਲਬ ਇਹ ਨਹੀਂ ਕਿ ਮੇਰੇ ਜਵਾਕਾਂ 'ਚ ਕੋਈ ਖੋਟ ਹੈ। ਮਿਸਿਸ ਢਿੱਲੋਂ, ਜੇ ਤੁਹਾਡੀ ਕੁੜੀ ਗਊ ਆ ਨਾ ਤਾਂ ਮੇਰੇ ਮੁੰਡੇ ਵੀ ਰਾਮ ਗਊ ਤੋਂ ਘੱਟ ਨਹੀਂ। ਇਹ ਵੱਖਰੀ ਗੱਲ ਆ ਕਿ ਨਾ ਸਾਲੇ ਘਰੇ ਦੁੱਧ ਦਿੰਦੇ ਆ ਤੇ ਨਾ ਬਾਹਰ ਕਹੇ ਤਾਂ ਢਿੱਡ ਪਾੜਦੇ ਆ। ਉਹ ਨਾ ਮਿਸਟਰ ਸੰਧੂ, ਨਾ ਨਾ ਨਾ, ਮੈਨੂੰ ਲੱਗਦਾ ਤੁਸੀਂ ਮਿਸਿਸ ਢਿੱਲੋਂ ਦੀ ਗੱਲ ਨੂੰ ਮਿਸ ਇੰਟਰਪ੍ਰੈਟ ਕੀਤਾ ਹੈ। ਮੈਨੂੰ ਲੱਗਦਾ ਤੁਸੀਂ ਸਮਝੇ ਨਹੀਂ। ਨਾ ਨਾ ਸਮਝਣ ਨੂੰ ਇਹ ਸਾਲਾ ਅਲਜਬਰਾ। ਕੂਲ ਡਾਊਨ ਸੰਧੂ ਸਾਹਿਬ, ਕੂਲ ਡਾਊਨ। ਵੈਸੇ ਟਾਈਮ ਕਾਫੀ ਹੋ ਗਿਆ, ਆਪਾਂ ਅੰਦਰ ਜਾ ਕੇ ਦੇਖੀਏ। ਕਿਤੇ ਸਾਲੇ ਅੰਦਰ ਪੀਂਗ ਤਾਂ ਨਹੀਂ ਪਾਈ ਬੈਠੇ? ਹਾਂਜੀ। ਮੇਰਾ ਮਤਲਬ ਅੰਦਰ ਸ਼ੁਰੂ ਤੋਂ ਹੀ ਗੱਲ ਸ਼ੁਰੂ ਕੀਤੀ ਹੋਣੀ ਆ ਨਾ। ਹਾਂਜੀ, ਆਈ ਮੀਨ ਨਰਸਰੀ ਤੋਂ। ਹਾਂ। ਫਿਰ ਪ੍ਰਾਇਮਰੀ ਕੀਤੀ ਹੋਣੀ ਆ, ਮੈਟ੍ਰਿਕ ਕੀਤੀ ਹੋਣੀ ਆ, ਫਿਰ ਪਲੱਸ 2 ਕੀਤੀ ਹੋਣੀ ਆ, ਹੁਣ ਘੱਟੋ ਘੱਟ ਗ੍ਰੈਜੂਏਸ਼ਨ ਕਰਕੇ ਹੀ ਬਾਹਰ ਨਿਕਲਣਗੇ ਨਾ। ਸੰਧੂ ਸਾਹਿਬ, ਤੁਸੀਂ ਬੜੇ ਨੌਟੀ ਹੋ, ਨੌਟੀ। ਭਾਈ ਸਾਹਿਬ, ਸਾਨੂੰ ਤਾਂ ਕੀਰਤ ਲਈ ਇਦਾਂ ਦਾ ਹੀ ਮੁੰਡਾ ਚਾਹੀਦਾ ਸੀ। ਨੂਰ, ਵੈਸੇ ਤਾਂ ਉਹਦਾ ਵਿਆਹ ਹੋਣਾ ਔਖਾ ਹੀ ਸੀ। ਕੁਝ ਵੀ ਔਖਾ ਨਹੀਂ ਹੈਗਾ, ਤੁਸੀਂ ਦੋਵੇਂ ਸਾਡੇ ਨਾਲ ਹੋ ਨਾ। ਬਿਲਕੁਲ ਬਿਲਕੁਲ, ਫੇਰ ਠੀਕ ਹੈ। ਚੱਲ ਮਿੱਟੂ, ਬਾਹਰ ਆ ਜਾ। ਕਾਕਾ ਜੀ, ਇੰਟਰਵਿਊ ਅਜੇ ਖਤਮ ਨਹੀਂ ਹੋਈ। ਪੰਜ ਮਿੰਟ ਗੱਲ ਤਾਂ ਸੁਣਾ। ਕਮਾਲ ਹੈ, ਵਿਆਹ ਤੋਂ ਪਹਿਲਾਂ ਇੰਟਰਵਿਊ ਅਸੀਂ ਵੀ ਲੈਣ ਗਏ ਸੀ, ਪਰ ਇਹਨੇ ਸਾਹੋ ਸਾਹ ਨਹੀਂ ਹੋਏ ਸੀ। ਤੁਹਾਡਾ ਮਤਲਬ ਕੀ ਹੈ?
मतलब है गिरया होया नु होश ते लेके आ ताई थोड़े दोनों दा विवाह होगा। मिठू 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 उठो मिठू मिठू की हो गया मिठू प्लीज मिठू प्लीज उठ जाओ। मैं टूट गया मैं टूट गया माय लव माय स्वीट हार्ट माय डार्लिंग थानू की हो गया। मेनू लगदा कोड़ी चढ़े ना चढ़े गड्डी जरूर चढ़ की क्या तुसी कुछ नहीं कुछ नहीं कुछ नहीं पाजी जिथे तुसी साडे लिए एना कीता एक शुभ काम होर कर दो। हां जी दसो साडा विवाह ही करा दो। किड्डी गल है ते आलो फिर आलो हेलो जी ओ जी आ जी ए की कर रहे हो साडे दोवा दा विवाह करवाना है। ओ अच्छा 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 पादो जी पादो जी पादो जी ध्यान नाल मिठू ओ लो हो गया थोड़ा विवाह हो गया। कांग्रेचुलेशंस कांग्रेचुलेशंस बधाई हो तुहानू भी। ओए थैंक यू सो मच पाजी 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 ओए ए की डैडी मैं मिठू नाल विवाह करा लिया। ओ ता मेनू पता है मगर विवाह करवाया किसने? ओए दोना ने तो ठीक है पर करवाया किसने? असी दोने। संधू साहब तुसी ये ठीक नहीं कीता। ओए मैं की कीता? मैनू तो साला ने व्याह दा कार्ड भी नहीं दिता। मैं तो अपना मुंडा घेर घूर के लिया सी तुहाडी कुड़ी नाल व्याह कराउण लई। मैनू की पता कि जनौर जिहा पसंद करी फिरदी आ उत्तों दी साला तोते वर्गा ना रखिया। मिठू सॉरी सर डोंट से लाइक दिस मैं मिठू नूं प्यार करदी आ। सानू की फिर करिया? बकवास बंद कर कड्डो उहनू मेरे घरों बाहर। चल मिठू जिथे तेरी इज्जत नहीं मैं उथे नहीं रहना। नहीं कीरत जारिया मैं तेरे साथ रुकण दी कोई लोड़ नहीं। अटेलो साहब गुस्सा छड्डो अब बच्चियां नु माफ कर दियो। मैं नहीं माफ करांगा ना बच्चियां नु माफ करांगा ना तुहानू माफ करांगा। संधू साहब मैं इस बेइज्जती दा बदला तुहाडे तो जरूर लवांगा। टलो जमीन बंजर ते औलाद कंजर रब किसे नु ना दवे किसे नु ना दवे। आलो अज ता मेनू मेरी फेवरेट दाल भी साली व्यू वर्गी लग रही है। डैड मेनू लगदा दाल च कद्दू पाया तां लग रही है। ਸਾਲਾ ਕੱਦੂ ਦਾ ਅੱਜ ਦੋਵਾਂ ਨੇ ਰਲ ਕੇ ਜੋ ਤੁਸੀਂ ਮੇਰੀ ਜ਼ਿੰਦਗੀ ਦਾ ਕੱਦੂਕਸ ਕੀਤਾ ਨਾ ਮੈਨੂੰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਉੱਤੋਂ ਮੇਰੀ ਢਿੱਲੋਂ ਨਾਲ ਦੁਸ਼ਮਣੀ ਪਵਾ ਕੇ ਰੱਖਤੀ ਆ। ਉਹ ਸੋਚਦਾ ਸ਼ਾਇਦ ਮੈਂ ਤੁਹਾਡੇ ਨਾਲ ਤੁਹਾਡੀ ਗੰਦੀ ਚਾਲ 'ਚ ਵੀ ਸ਼ਾਮਿਲ ਸੀ। ਪਤਾ ਨਹੀਂ ਮੈਂ ਉੱਥੇ ਕਿਹੜੀ ਗੱਲ ਦੀ ਝੇਪ ਖਾ ਗਿਆ ਨਹੀਂ ਦੋਨਾਂ ਨੂੰ ਅੱਜ ਮੈਂ ਉੱਥੇ ਬੱਕਰੇ ਵਾਂਗੂ ਢਾ ਲੈਣਾ ਸੀ। ਸਰ ਕੂਲ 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 ਜ਼ਿਆਦਾ ਟੈਨਸ਼ਨ ਨਹੀਂ ਲਈਦੀ ਤੁਹਾਡਾ ਪਹਿਲਾਂ ਹੀ ਬਲੱਡ ਪ੍ਰੈਸ਼ਰ ਹੈ ਨਾਲੇ ਜਦੋਂ ਪਿਓ ਦੀ ਜੁੱਤੀ ਜਵਾਕਾਂ ਦੇ ਪੈਰੀ ਆ ਜਾਏ ਨਾ ਫਿਰ ਮੇਰੇ ਹਿਸਾਬ ਨਾਲ ਘਰ 'ਚ ਵਾਲੀਆਂ ਜੁੱਤੀਆਂ ਖਰੀਦਣ ਦੀ ਲੋੜ ਨਹੀਂ ਇੱਕ ਜੁੱਤੀ ਨਾਲ ਹੀ ਕੰਮ ਚਲਾਉਣਾ ਚਾਹੀਦਾ। ਕੋਈ ਸ਼ਰਮ ਕਰ ਕੋਈ ਸ਼ਰਮ ਦੇਖੋ ਪਾ ਕੇ ਦਵਾਂ ਆ ਦੇਖੋ ਆ ਦੇਖੋ ਓਏ ਓਏ ਆ ਕੀ ਕਰ ਰਿਹਾ ਲੈ ਇਹ ਤਾਂ ਜਮੀ ਮੇਚ ਆ ਗਈ। ਅੱਛਾ ਹਾਂ ਮੇਚ ਆ ਗਈ ਹਾਂਜੀ ਲਾਈ ਤਾਂ ਜਰਾ ਆ ਦੇਖੋ ਆ ਦੇਖੋ ਲਾ ਹੁਣ ਦੇਖ ਫਿਰ ਕਿਵੇਂ ਲੱਗਦੀ ਆ ਹੁਣ ਦੇਖ ਫਿਰ ਕਿਵੇਂ ਲੱਗਦੀ ਆ ਹੁਣ ਦੇਖ ਫਿਰ ਆ ਗਈ ਡੈਡ ਕੀ ਕਰ ਰਹੇ ਹੋ ਕਿਹਨੂੰ ਪੁੱਛੇ ਮੇਰੀ ਜੁੱਤੀ ਪਾਈ ਤੂੰ ਸਾਲੇ ਫਰੈਂਕਮ ਫਰਨ ਡੈਡ ਫਿਰ ਕਰੇ ਵਾਲੀ ਤੁਹਾਡੀ ਜੁੱਤੀ ਸਾਲੇ ਅੱਜ ਮੇਰੀ ਜੁੱਤੀ ਪਾਈ ਆ ਕੱਲੂ ਮੇਰੀ ਪੈਂਟ ਫਸਾਉਂਗੇ ਤੁਸੀਂ ਮੈਨੂੰ ਸਮਝਿਆ ਕੀ ਆ ਨਾ ਹੁਣ ਤੁਹਾਡੇ ਵਿਆਹ ਲਈ ਕੁੜੀਆਂ ਵੀ ਮੈਂ ਤੁਹਾਨੂੰ ਪੁੱਛ ਕੇ ਦੇਖਿਆ ਕਰਾਂ। ਡੈਡ ਸਾਡੀ ਗੱਲ ਸਾਫ਼ ਸਾਫ਼ ਕੰਨ ਖੋਲ ਕੇ ਸੁਣ ਲਓ ਅਸੀਂ ਵਿਆਹ ਕਰਾਵਾਂਗੇ ਤੇ ਦੋ ਸਕੀਆਂ ਭੈਣਾਂ ਨਾਲ ਕਰਾਵਾਂਗੇ ਵਰਨਾ ਨਹੀਂ ਕਰਾਵਾਂਗੇ। ਅੱਛਾ ਦੋ ਸਕੀਆਂ ਭੈਣਾਂ ਲਿਆ ਕੇ ਚਿੜੀ ਛਿੱਕੇ ਦੀ ਟੀਮ ਬਣਾਉਣੀ ਆ ਲੋਕੀ ਭਰੂਣ ਹੱਤਿਆ ਕਰ ਕਰਕੇ ਇੱਕ ਭੈਣ ਨਹੀਂ ਜੰਮਣ ਦਿੰਦੇ ਮੈਂ ਤੁਹਾਡੇ ਲਈ ਦੋ ਕਿੱਥੋਂ ਲੱਭ ਕੇ ਲਿਆਵਾਂ ਉਹ ਵੀ ਸਕੀਆਂ ਜੇ ਨਹੀਂ ਲੱਭਦੇ ਫਿਰ ਆਰਡਰ ਤੇ ਬਣਾ ਲਓ ਸਾਲਿਆ ਆਰਡਰ ਤੇ ਬਣਾਉਣ ਨੂੰ ਇਹ ਬਰਥਡੇ ਕੇਕ ਜ਼ਮੀਨ ਬੰਜਰ ਤੇ ਔਲਾਦ ਕੰਜਰ ਰੱਬ ਕਿਸੇ ਨੂੰ ਨਾ ਦਵੇ ਸਾਲਾ ਕੋਲੇ ਦੀ ਦਲਾਲੀ 'ਚ ਬੂਹ ਖੋਲਾ ਇੱਟਾਂ ਦੀ ਕਰਿਆ ਕਰ ਫਿਰ ਲਾਲ ਹੋ ਬੜੇ ਭਾਈ। ਹਾਂ ਛੋਟੇ ਇਹ ਨਾ ਸੋਚ ਕੇ ਮੈਂ ਖਾਧੀ ਪੀਤੀ 'ਚ ਕੁਝ ਗਲਤ ਕਹਿ ਰਿਹਾ ਨਾ ਜਮਾ ਨਹੀਂ ਆਪਾਂ ਦੋਵੇਂ ਸਕੀਆਂ ਭੈਣਾਂ ਨਾਲ ਵਿਆਹ ਕਿਉਂ ਕਰਾਉਣਾ ਚਾਹੁੰਦੇ ਹਾਂ ਕਿਉਂ? ਵੈਰੀ ਸਿੰਪਲ ਤਾਂ ਕਿ ਮੈਨੂੰ ਜਾਲੀ ਨੂੰ ਮੈਨੂੰ ਸਪੈਸ਼ਲ ਲਾ ਜਾਣਾ ਪਵੇ। ਨਹੀਂ ਤਾਂ ਕਿ ਆਪਾਂ ਦੋਵੇਂ ਸਕੇ ਭਰਾਵਾਂ ਦਾ ਪਿਆਰ ਬਣਿਆ ਰਹੇ। ਪਰ ਇਹ ਸਾਲੀ ਸਮਝ ਨਹੀਂ ਆਉਂਦੀ। ਕਿਹੜੀ ਸਾਲੀ ਸਮਝ ਨਹੀਂ ਆਉਂਦੀ? ਆਪਣਾ ਤਾਂ ਜੇ ਵਿਆਹ ਹੀ ਨਹੀਂ ਹੋਇਆ ਉਹੀ ਤਾਂ ਸਾਲੀ ਸਮਝ ਨਹੀਂ ਆਉਂਦੀ ਕਿ ਰੱਬ ਨੇ ਆਪਣੀ ਘਰਵਾਲੀਆਂ ਕਿਤੇ ਲੁਕਾ ਕੇ ਰੱਖਿਆ ਨੇ। ਸੋ ਰੱਬ ਦੀ ਯਾਰ ਕਿਤੇ ਇੱਕ ਵਾਰ ਨਜ਼ਰ ਪੈ ਜਾਣ ਨਾ ਸਾਲਾ ਸਵਾਦ ਹੀ ਆ ਜੇ ਜ਼ਿੰਦਗੀ ਦਾ। ਸੱਚੀ ਮੈਂ ਤੈਨੂੰ ਚੱਕ ਲੈ ਕੇ ਜਾਣਾ ਕਿਆ ਦਾ ਛੱਡਿਆ ਤੂੰ ਭੱਜ ਜਾ ਮੇਰੇ ਨਾਲ ਤੇਰੀ ਹਿੰਮਤ ਕਿਸ ਤਰ੍ਹਾਂ ਹੋਈ ਸਾਡੇ ਘਰ ਰਿਸ਼ਤਾ ਲੈ ਕੇ ਆਉਣ ਦੀ? ਸਾਲਿਆ ਰਿਸ਼ਤੇ ਦਾ ਆਈਡੀਆ ਤੇਰੇ ਦਿਮਾਗ 'ਚ ਆਇਆ ਕਿੱਦਾਂ? ਇੱਕ ਜਵਾਨ ਮੁੰਡਾ ਜਵਾਨ ਕੁੜੀਆਂ ਦੇ ਘਰ ਰਿਸ਼ਤਾ ਲੈ ਕੇ ਨਹੀਂ ਜਾਏਗਾ ਤੇ ਹੋਰ ਰਿਕਸ਼ਾ ਲੈ ਕੇ ਜਾਏਗਾ। ਤੂੰ ਰਿਕਸ਼ਾ ਲਿਆ ਕੇ ਤਾਂ ਦੇਖ ਜੇ ਤੋੜ ਕੇ ਤੇਰੇ ਹੱਥ ਨਾ ਫੜਾਤਾ ਤੇ ਮੇਰਾ ਨਾਂ ਵੀ ਪ੍ਰੀਤੀ ਨਹੀਂ ਤੇ ਮੇਰਾ ਸਵੀਟੀ ਨਹੀਂ। ਪ੍ਰੀਤੀ ਰਿਕਸ਼ਾ ਬਾਅਦ 'ਚ ਤੋੜਾਂਗੇ ਪਹਿਲਾਂ ਇਹਦੀਆਂ ਲੱਤਾਂ ਤੋੜ ਦੇਣੀਆਂ।
ਗਲਤੀ ਹੋ ਗਈ ਭੈਣ ਜੀ ਸਾਲਿਆ ਗੱਲ ਕਰਦਾ ਗਲਤੀ ਹੋ ਗਈ ਡਾਰਲਿੰਗ ਡਾਰਲਿੰਗ ਕਿਨੂੰ ਕਿਹਾ ਤੇ ਫੇ ਮੈਂ ਤੈਨੂੰ ਕਵਾਂ ਤੇ ਕਵਾਂ ਕੀ ਤੇਰੀ ਤਾਂ ਖੜਾ ਪੁਲਿਸ ਰੁਕ ਖੜੋ ਤਾਂ ਸਹੀ ਮੈਨੂੰ ਚੜਾਉਂਦੇ ਆ ਘੋੜੀ ਚੜਾਉਂਦੇ ਆ ਬੰਦਾ ਲੱਗਦਾ ਕੁੜੀਆਂ ਛੇੜ ਕੇ ਭੱਜਿਆ ਫੜ ਲਓ ਸਾਲੇ ਨੂੰ ਕੁੜੀਆਂ ਛੇੜ ਕੇ ਭੱਜਿਆ ਜੀ ਸਾਲਿਆ ਭੱਜਾ ਕਿਥੋਂ ਢਾਕ ਤਾਂ ਕੁੱਟੀ ਜਾਂਦੇ ਹੋ ਤੁਸੀਂ ਬਚੋ ਜਿੰਨਾ ਬਚ ਸਕਦੇ ਹੋ ਬਚੋ ਅੱਜ ਮੇਰੇ ਤੋਂ ਬਚੋ ਬਸ ਹਾਂ ਮੇਰੇ ਤੋਂ ਬਚੋ ਤੁਹਾਨੂੰ ਮੈਂ ਕਹਿੰਦਾ ਬਚੋ ਸਾਲਿਓ ਪੁੱਛੋ ਕਿਉਂ ਕਿਉਂ ਜਨਾਬ ਕਿਉਂਕਿ ਹੁਕਮਾਂ ਬਾਲੇ ਕੱਬਾ ਬਾਲੇ ਜ਼ਿਆਦੇ ਕੱਬਾ ਬਾਲੇ ਜ਼ਿਆਦੇ ਕੱਬਾ ਸੁਭਾਅ ਚੱਕੀ ਫਿਰਦਾ ਖਬਰਦਾਰ ਜੇ ਕਿਸੇ ਨੇ ਹੱਥ ਲਾਇਆ ਇਹਨੂੰ ਰੱਬ ਦੇ ਸੋ ਕੁੜੀਆਂ ਨੂੰ ਮੈਂ ਨਹੀਂ ਛੇੜਿਆ ਇਹ ਪਹਿਲੇ ਛਿੜੀਆਂ ਹੋਈਆਂ ਸੀ ਹੌਲਦਾਰ ਸਾਹਿਬ ਥਾਣੇਦਾਰਾਂ ਮੈਂ ਆ ਤਾਰੇ ਦਿਖਦੇ ਨੇ ਗਿਣੋ ਜਨਾਬ ਜਿੰਨੀਆਂ ਕੁ ਮੇਰੇ ਪੈ ਚੁੱਕੀਆਂ ਮੈਨੂੰ ਤੇ ਚਾਰੇ ਪਾਸੇ ਤਾਰੇ ਨਜ਼ਰ ਆਉਣ ਡਏ ਚਾਰੇ ਪਾਸੇ ਕੀ ਪੁੱਤ ਇੱਕ ਵਾਰੀ ਥਾਣੇ ਚੱਲ ਉੱਥੇ ਜਾ ਕੇ ਤੈਨੂੰ ਪੱਬੂ ਤਾਰੇ ਵੀ ਨਜ਼ਰ ਆਉਣਗੇ ਤੇ ਦੂਜਾ ਜਦੋਂ ਤੈਨੂੰ ਸਾਲਾ ਕਿੱਧਰ ਗਿਆ ਓ ਅੱਛਾ ਜੀ ਮੈਨੂੰ ਲੱਗਦਾ ਆਪਣੇ ਥੱਪੜ ਨਾਲ ਤਾਂ ਨਿਕਲਿਆ ਪਹਿਲੇ ਕੁੱਟ ਜ਼ਿਆਦਾ ਪਈ ਲੱਗਦੀ ਹੈ ਸਾਲਿਓ ਦੇਖਦੇ ਕਿਉਂ ਚੱਕੋ ਉਹ ਸਾਲਿਓ ਇਹਨੂੰ ਨਹੀਂ ਇਹਨੂੰ ਚੱਕ ਕੇ ਹਸਪਤਾਲ ਚਾਓ ਸ਼੍ਰੀਮਤੀ ਨੀਸ਼ਾ ਰਾਣੀ ਜੀ ਜੀ ਜਨਾਬ ਦੇਖਦੇ ਕੀ ਉਹ ਕੁੜੀਆਂ ਨੂੰ ਚੱਕੋ ਮੇਰਾ ਮਤਲਬ ਹੈ ਜਿਸ ਵੀ ਬਿਠਾਓ ਫੋਲੋ ਮੀ ਓ ਜੀ ਕੁੜੀ ਲਓ ਚਲੋ ਓਏ ਬਸ ਬਚੋ ਬਚੋ ਜਿੰਨਾ ਬਚ ਸਕਦੇ ਹੋ ਬਸ ਬਚੋ ਸਾਲਿਓ ਪੁੱਛੋ ਕਿਉਂ ਕਿਉਂ ਕਿਉਂਕਿ ਹੁਕਮਾਂ ਬੜਾ ਕੱਬਾ ਸੁਭਾਅ ਚੱਕੀ ਫਿਰਦਾ ਬੜਾ ਕੱਬਾ ਬਹੁਤ ਜ਼ਿਆਦਾ ਕੱਬਾ ਸੁਭਾਅ ਚੱਕੀ ਫਿਰਦਾ ਹੁਕਮੇ ਦੇ ਹੁਕਮ ਤੋਂ ਬਿਨਾਂ ਤਾਂ ਇੱਥੇ ਪਤਾ ਨਹੀਂ ਹਿਲਦਾ ਤੁਸੀਂ ਬੰਦੇ ਹਿਲਾਤਾ ਉਹ ਤਾਂ ਪਹਿਲੇ ਹਿਲਿਆ ਹੋਇਆ ਸੀ ਕੀ ਹੋਇਆ ਕੀ ਹੋਇਆ ਕੀ ਹੋਇਆ ਥਾਣੇਦਾਰ ਸਾਹਿਬ ਕੀ ਹੋਇਆ ਨਾ ਮੈਨੂੰ ਕੀ ਪਤਾ ਕੀ ਹੋਇਆ ਬਾਹਰੋਂ ਤਾਂ ਤੁਸੀਂ ਆਏ ਤੁਸੀਂ ਦੱਸੋ ਕੀ ਹੋਇਆ ਡੈਡੀ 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 ਇਹ ਤੁਹਾਡੀਆਂ ਕੁੜੀਆਂ ਜ਼ਾਹਰ ਜੀ ਗੱਲ ਹੈ ਜੇ ਕੁੜੀਆਂ ਮੈਨੂੰ ਡੈਡੀ ਡੈਡੀ ਕਹਿ ਰਹੀਆਂ ਤਾਂ ਮੈਂ ਇਹਨਾਂ ਦਾ ਫੁੱਫੜ ਤਾਂ ਲੱਗ ਨਹੀਂ ਸਕਦਾ ਕਿਉਂ ਅੰਦਰ ਕੀਤੀਆਂ ਕੁੜੀਆਂ ਤਾਂ ਕਿ ਥਾਣੇ ਦੀ ਲੁੱਕ ਗਲੈਮਰਸ ਲੱਗੇ ਕੁਟਾਪਾ ਚਾੜਿਆ ਮੁੰਡੇ ਨੂੰ ਤਾਂ ਕੀਤੀਆਂ ਨੇ ਅੰਦਰ ਅੱਛਾ ਉਸ ਮੁੰਡੇ ਨੂੰ ਹਾਂ ਉਹ ਵੀ ਮੇਰੀ ਗਲਤੀ ਹੈ ਹੈ ਫਿਰ ਇਹ ਦੋਨੇ ਕੁੜੀਆਂ ਉਹਦੀਆਂ ਭੈਣਾਂ ਲੱਗੀਆਂ ਥਾਣੇਦਾਰ ਸਾਹਿਬ ਮੈਂ ਕਦੋਂ ਕਿਹਾ ਭੈਣਾਂ ਲੱਗੀਆਂ ਤੁਸੀਂ ਆਪੇ ਹੁਣੇ ਤਾਂ ਕਹਿ ਕੇ ਹਟੇ ਹੋ ਸਰਦਾਰ ਸਾਹਿਬ ਵੀ ਉਹ ਮੁੰਡਾ ਵੀ ਤੁਹਾਡੀ ਗਲਤੀ ਹੈ ਉਹ ਥਾਣੇਦਾਰ ਸਾਹਿਬ ਤੁਸੀਂ ਸਮਝ ਨਹੀਂ ਰਹੇ ਮੇਰੇ ਕਹਿਣ ਦਾ ਮਤਲਬ ਹੈ ਕਿ ਉਸ ਮੁੰਡੇ ਨਾਲ ਮੈਂ ਆਪਣੀਆਂ ਕੁੜੀਆਂ ਦਾ ਰਿਸ਼ਤਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ ਗਲਤੀ ਮੰਨਦੇ ਹੋ ਨਾ ਡੈਡ ਮੈਂ ਤਾਂ ਤੁਹਾਨੂੰ ਪੈਦਾ ਕਰਨ ਦੀ ਵੀ ਗਲਤੀ ਮੰਨਦਾ ਹੁਣ ਤਾਂ ਪਤਾ ਨਹੀਂ ਕਿੰਨੀਆਂ ਖਰਾਬੀਆਂ ਹੋ ਗਈਆਂ ਹੋਣਗੀਆਂ ਪਰ ਹਸਪਤਾਲ ਜਾਣ ਤੋਂ ਪਹਿਲਾਂ ਨਾ ਮੁੰਡੇ 'ਚ ਕੀ ਖਰਾਬੀ ਸੀ ਬਈ ਉਹ ਆਪਣੇ ਮਾਂ ਪਿਓ ਦਾ ਇਕਲੌਤਾ ਮੁੰਡਾ ਸੀ ਤੇ ਅਸੀਂ ਵਿਆਹ ਉੱਥੇ ਕਰਾਉਣਾ ਜਿੱਥੇ ਦੋ ਸਕੇ ਭਰਾ ਹੋਣ ਓਏ ਹੁਣ ਮੈਂ ਸਕੇ ਭਰਾ ਕਿੱਥੋਂ ਲਿਆਵਾਂ ਥਾਣੇਦਾਰ ਸਾਹਿਬ ਇੱਕ ਮਿੰਟ ਗੱਲ ਸੁਣਿਆ ਦੱਸੋ ਤੁਹਾਡਾ ਵਿਆਹ ਹੋ ਗਿਆ ਨਹੀਂ ਜੀ ਤੁਹਾਡਾ ਕੋਈ ਸਕਾ ਭਰਾ ਹੈ ਸਕਾ ਭਰਾ ਤਾਂ ਹੈ ਨੀ ਪਰ ਮੈਂ ਡਬਲ ਰੋਲ ਬਹੁਤ ਵਧੀਆ ਕਰ ਲੈਂਦਾ ਉਹ ਵੀ ਟ੍ਰਿਪਲ ਰੋਲ ਬੜਾ ਵਧੀਆ ਕਰਦਾ ਹੁੰਦਾ ਸੀਗਾ ਕੌਣ ਜੋ ਹਸਪਤਾਲ ਵਿੱਚ ਹੈ ਓ ਚਲੋ ਕੋਈ ਗੱਲ ਨਹੀਂ ਹੁਣ ਪਹਿਲਾਂ ਤਾਂ ਕੁੜੀਆਂ ਛੱਡੋ ਤੁਸੀਂ ਥਾਣੇ ਆ ਕੇ ਤਾਂ ਮੇਰਾ ਦਿਮਾਗ ਬੰਦ ਹੋ ਜਾਂਦਾ ਹੈ ਤੁਹਾਡਾ ਪਤਾ ਨਹੀਂ ਕਿਵੇਂ ਚੱਲਦਾ ਹੈ ਯੂ ਆਰ ਰਾਈਟ ਚੁੰਨੂ ਮੁੰਨੂ ਨਹੀਂ ਨਹੀਂ ਤੁਸੀਂ ਨਹੀਂ ਕੁੜੀਆਂ ਦਾ ਕੰਮ ਹੈ ਆਪਣਾ ਨਿਸ਼ਾ ਰਾਣੀ ਜੀ ਜੀ ਜਨਾਬ ਸੁਣੇ ਸੁਣੇ ਕੁੜੀ ਨੂੰ ਬਾਹਰ ਕੱਢੋ ਸੁਣੇ ਲਓ ਸਾਲਿਓ ਤੁਸੀਂ ਦੇਖਦੇ ਕਿ ਉਹ ਦੁੱਧਰੂ ਪੱਤੀ ਲਾਓ ਜਾ ਕੇ ਹਾਂ ਕਮਾਲ ਕਰੀ ਜਾਂਦੇ ਹੋ ਤੁਸੀਂ ਚਾਹ ਦੇ ਨਾਲ ਕੁਛ ਖਾਓਗੇ ਡੈਡੀ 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 ਮੇਰੇ ਅੰਦਰ ਅੱਗ ਬਲ ਰਹੀ ਹੈ ਡੈਡ ਉਹ ਤੁਸੀਂ ਆਪਣੇ ਵੱਲੋਂ ਆਈਡੀਆ ਨਾ ਲਾਈ ਜਾਓ ਚੁੱਪ ਕਰਕੇ ਪਹਿਲਾਂ ਅਲਟਰਾਸਾਊਂਡ ਕਰਵਾਓ ਹੁਣ ਅਲਟਰਾਸਾਊਂਡ ਕੀ ਕਰਨਾ ਤੁਸੀਂ ਅੱਗ ਆਖੀ ਜਾਂਦੇ ਹੋ ਕੀ ਪਤਾ ਗੈਸ ਹੀ ਹੋਵੇ ਗੈਸ ਨਹੀਂ ਹੈ ਜਦੋਂ ਵੀ ਮੈਂ ਸੰਧੂ ਦੇ ਪੁੱਤਰਾਂ ਬਾਰੇ ਸੋਚਦਾ ਮੇਰੇ ਅੰਦਰ ਭਾਂਬੜ ਬਰਨ ਲੱਗਦੇ ਨੇ ਭਾਂਬੜ ਔਰ ਜਦੋਂ ਤੱਕ ਮੈਂ ਬਦਲਾ ਨਹੀਂ ਲੈਂਦਾ ਮੈਨੂੰ ਚੈਨ ਨਹੀਂ ਆਉਣੀ
डैड मेरिया दो सहेलियां ने हां ते मेरे चार दोस्त ने और इस गल दा मेरे बदला लेने नाल की ताल्लुक है दस ओहो डैड ओ मामूली कुड़ियां नहीं हैगियां अफलातून ने अफलातून बस मर जी तिली लाउण दी देर है पांबड़ बनन लगे टाइम नहीं लाउंदियां की हां प्रीति ऐसे मुंडे ता कलंक ने समाज ते नूर कोई गल रह ना जावे जिन्ना खुल के दसेंगी ना उन्ना ही साडा दिमाग ज्यादा चलूगा डैडी मेरा ते कीरत दा व्याह इना दोवा मुंडे नाल कराउणा चांदे सी पर तेरा ता रायकोट वाले मुंडे नाल चक्कर सी डैडी पहला ही चक्करां च पाए होए ने जे ए गल सुन ले ता चक्कर ही ना आ जान फिर कहंदे ने कि छड़े मर जावांगे पर एक घर विच दोवें भरा व्याह नहीं कराउणगे की क्यों कहंदे ने जे सकियां पैणा इको घर विच जान ता उस घर नु नरक बना दिंदियां ने ए क्या उन्होंने हां होर ता होर पैणा भरावां विच फुट पा दिंदियां ने ए भी क्या उन्होंने हां किरत ता जबरदस्ती उन्होंने उस मुंडे नाल व्याह कराता ते मैं रायकोट वाले कोल चली जाऊं ता फिर डैड किथे जानगे डैड तीन बारी जहर खाण दी कोशिश कर चुके ने फिर ਕਿੱਥੋਂ ਖਾਣ ਜ਼ਹਿਰ ਜ਼ਹਿਰ ਹੈ ਹੀ ਨਹੀਂ ਘਰੇ ਬਾਜ਼ਾਰ ਜ਼ਹਿਰ ਲੈਣ ਲਈ ਜਾਂਦੇ ਨੇ ਵਾਪਸ ਮੁੜ ਆਉਂਦੇ ਨੇ ਕਿਉਂ ਕਹਿੰਦੇ ਨੇ ਮੈਂ ਤਾਂ ਸ਼ਰਮ ਨਾਲ ਪਹਿਲਾਂ ਹੀ ਮਰਿਆ ਪਿਆ ਹਾਂ ਜ਼ਹਿਰ ਖਾ ਕੇ ਮੈਂ ਅਨੋਖਾ ਮਰੂੰ ਡੈਡ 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 ਇਹ ਤਾਂ ਖਾਲੀ ਹੈ ਜਾਨ ਦੇਤੀ ਹੈ ਮੈਂ ਜੀਣਾ ਨਹੀਂ ਚਾਹੁੰਦਾ ਮੈਂ ਜੀਣਾ ਨਹੀਂ ਚਾਹੁੰਦਾ ਮੈਂ ਡੈਡ ਅੰਕਲ ਚੁੱਪ ਕਰੋ ਡੈਡ ਇਹ ਚੌਥਾ ਅਟੈਂਪਟ ਸੀ ਹਾਂ ਹਾਂ ਮੇਰਾ ਇਹਦੇ ਡੈਡ ਦਾ ਜੇ ਉਹਨਾਂ ਬਦਮਾਸ਼ਾਂ ਨੂੰ ਪਤਾ ਚੱਲ ਜਾਂਦਾ ਖਾਲੀ ਸ਼ੀਸ਼ੀ ਦੀ ਥਾਂ ਭਰੀ ਸ਼ੀਸ਼ੀ ਰੱਖ ਦੇਣੀ ਸੀ ਫੇਰ ਕੀ ਹੋਇਆ ਚੁੱਪ ਕਰ ਨੂਰ ਚੁੱਪ ਕਰ ਤੁਹਾਡੇ ਤੇ ਕੀਤੇ ਕੱਲੇ ਕੱਲੇ ਜ਼ੁਲਮ ਦਾ ਹਿਸਾਬ ਨਾ ਲਿਆ ਨਾ ਤੇ ਸਾਨੂੰ ਪ੍ਰੀਤੀ ਤੇ ਸਵੀਟੀ ਕਿਹਨੇ ਕਹਿਣਾ ਆ ਲੋ ਬੇਟਾ ਨਹੀਂ ਨਹੀਂ ਅੰਕਲ ਚੈੱਕ ਦੀ ਕੋਈ ਲੋੜ ਨਹੀਂ ਕੋਈ ਲੋੜ ਨਹੀਂ ਇਹ ਚੈੱਕ ਨਹੀਂ ਹੈ ਇਹ ਚੈੱਕ ਨਹੀਂ ਹੈ ਉਹਨਾਂ ਦੋਹਾਂ ਦੀ ਤਸਵੀਰ ਹੈ ਯਾਰ ਕਿੰਨੀਆਂ ਸੋਹਣੀਆਂ ਨੇ ਯਾਰ ਸਹੀ ਗੱਲ ਹੈ ਯਾਰ ਕਿੱਡੇ ਸੋਹਣੇ ਪਰਜੇ ਆ ਕਿਤੇ ਆਪਣੇ ਇੰਜਨ 'ਚ ਫੈਟ ਆ ਜਾਣਾ ਸਾਲਾ 100 ਐਵਰੇਜ ਦੇਵਾਂਗੇ ਯਾਰ ਹੁਣ ਰਿਆ ਨਹੀਂ ਜਾਂਦਾ ਇਹ ਬੁੱਗੀ ਕਰ ਲਾ ਨਾ ਓਏ ਕਿਉਂ ਸਾਲਾ ਜੀ ਮੇਰੀ ਵਾਲੀ ਕਰ ਲਈ ਥੱਪੜ ਬਹੁਤ ਰੇ ਫਿਰ ਹੁਣ ਕੀ ਕਰੀਏ ਆ ਚਿੱਟੀ ਵਾਲੀ ਮੇਰੀ ਅੰਨੀ ਜੀ ਤੂੰ ਰੱਖ ਲਾ ਠੀਕ ਹੈ ਐ ਕਰਦੇ ਹਾਂ ਸੁਪਨੇ 'ਚ ਲੈ ਕੇ ਚੱਲਦੇ ਜੀ ਭਰ ਕੇ ਰੋਮਾਂਸ ਕਰਾਂਗੇ ਚੱਲੀਏ ਫਿਰ ਚੱਲ